अमरदास गुर हिरदयामो श्री गुरु रामदास गुण गावो श्री अर्जन विघ्नन के नाशक विघ्नन के नाशक श्री हर गोबिंद शोभ सुमत प्रकाशक श्री हर राय नमो कार जोरी नमो कार जोरी गुरु हर कृष्ण मनाए बहोरी गुरु तेग बहादुर परम केर पाला परम केर पाला श्री गुरु गोबिंद सिंह विसाला तरो थरा पर पुन पुन सीसा पुन पुन सीसा बंद हो बार बार जगदीशा जिसमें अमृत ज्ञान है माणक भगत बैराग श्री गुरु ग्रंथ साहिब उदद बंदों कर अनुराग एकंकारा सतगुरु तेहे प्रसाद सच होए वाहे गुरु जी की फतह विघ्न विनाशन सोए तन तन सच्चे पातशाह गरीब नवाज अंतरजामी दीन दुनिया दे मालक चावर छत्र तखत दे मालक समरथ गुरु परतख गुरु दीन दयाल कृपाल अंतरजामी पूरन पार ब्रह्म परमेश्वर वाहेगुरु अकाल पुरख स्वरूप सच्चे पातशाह दासां गरीबां उत्ते सदा ही मेहरां करन वाले बख्शिशां करन वाले दया करन वाले गरीब नवाज सच्चे पातशाह मुकत भुगत जुगत दे दाते सच्चे पातशाह सदा वास्ते सहायता करन वाले वाहेगुरु अकाल पुरख स्वरूप सच्चे पातशाह चावर छत्र तखत दे मालक राजन के राजा महाराजन के महाराजा धन धन श्री गुरु ग्रंथ साहिब जी महाराज धन धन श्री गुरु ग्रंथ साहिब जी महाराज सब सिख संगत बड़े प्रेम सहित दोवें हाथ जोड़ के उच्चारण करो जी धन धन श्री गुरु ग्रंथ साहिब जी महाराज धन धन श्री गुरु ग्रंथ साहिब जी महाराज सच्चे पातशाह महाराज जी की पावन पवित्र हाजरी दे अंदर सुभाए मन साध संगत जी आप जी बड़े प्यार दे नाल सतगुरु सच्चे पातशाह महाराज जी की हाजरी विच सद के बैठे हो इस कलयुग दे समय विच गुरु जी ने सानू सारिआं नू उद्यम बख्शिश कीता सुख साधन बख्शिश कीते जो कि इस समय विच सानू अपनी हजूरी विच बैठण दा मौका बख्शिश कीता जी सतगुरु जी की हाजरी विच बैठना महाराज खुद बाणी विच कृपा करदे वड भागी हर संगत पावै भागहीन परम झोटा खावै बिन भागा सतसंग ना लभै बिन संगत मैल परिजै जियो सच्चे पातशाह महाराज जी की पवित्र हाजरी दे अंदर बैठ के गुरबाणी जी का रस पिना कीर्तन आप सब संगतां ने प्रेम सहित सरवण कीता भाई साहब जी ने आप जी नूं शब्द सुना रहे सन हर जियो निमाणिया तू माण नचीजिया
चीज करे मेरा गोबिंद तेरी कुदरत कहो कुर्बान। गुरबाणी जीव दा बहुत भला कर दी जी। गुरबाणी दा अभ्यास आम जे बंदे नूं भी बहुत महान बना देंदा जी। जदों कोई प्यार दे नाल गुरबाणी पढ़े, गुरबाणी विचारे, गुरबाणी दा अभ्यास करे, ते गुरबाणी दा अभ्यास आम जे बंदे नूं भी बहुत महान बना देंदा जी। सो आप जी बड़े प्यार नाल गुरबाणी दा रस पीना कीर्तन सुन रहे सी। अज जिहड़ी लड़ीवार कथा जी उह ते आपां कुछ कु समा ही सरवण करांगे। सारी संगत बड़े प्यार नाल दोवें हाथ जोड़ के फतेह बुलाओ जी। वाहिगुरु जी का खालसा वाहिगुरु जी की फतेह। जिथे आप सब संगत सतगुरु सच्चे पातशाह महाराज जी की हाजरी विच सजे हो उथे बहुत ही प्यार वाले साडे अति सत्कार योग सिंह साहब जी वह भी संगत विच सुभाईमान ने। सतगुरु सच्चे पातशाह जी की ताबे सुभाईमान ने। बड़े चिर दा मेरे दास दा फुरना सीगा जी भी सिंह साहब जी इत्थे आउण। जदों सिंह साहब इंग्लैंड गए जी उत्थे टीवी विच वेंदे हुंदे सीगे जी सारा प्रोग्राम। इह भी गुरु जी दी वड्डी किरपा जी। साडे वर्गे गरीबां नूं मैं तरसदा हुंदा सां जी जदों वड्डे वड्डे ज्ञानियां ने कथा करनी ना जी ते लोकां इस तरां कैमरा फोन फड़ के तईतां वीडियो बनाउणी जी उहनां दी ते आउंदी तां हैगी नहीं सीगी जी। साडे च इन्नी काबलीयत नहीं सी। मैं सोचना भी मना किते साडी वी ऐं करके वीडियो बनाउण जी। हांजी ये नहीं ही पता भी गुरु साहब ने तरस कर देनी ते पक्का ही कैमरा अगे ला देना जी। हाँ जी गुरु जी की दयालता, गुरु जी की कृपालता, गुरु जी की बख्शिश हर जियो निमाणिया तू माण। सच्चे पातशाह की कृपा नाल सिंह साहब जी आए जी। बहुत बहुत इन्हां नूं जी आया नूं जी। असीं सारी संगत वल्लों इन्हां नूं जी आया नूं आखदे हां जी। हुण आपां थोड़ा जिहा समां लड़ीवार इतिहास जो मर्यादा वह आप सुन के फिर इन्हां पासों भी गुरमत विचार सुनांगे। सतगुरु गुरु तेग बहादुर साहब नौवें पातशाह यात्रा ते जा रहे ने। केड़ी यात्रा जी जिदे विच सच्चे पातशाह महाराज ने जेड़े पिंड विच भी जांदे जी सारा सारा पिंड ही सिख बना देंदे जी। ते मैं अगे भी आप जी नूं बड़ी अरी बेनती करदा गुरमुखो ज्ञानी प्रचारक प्रचार कर सकदा जी, किसी नूं सिखी नहीं उह दे सकदा जी। तुसीं जिन्ने गुरु जी दे प्यारे इत्थे आपां सारे बैठे हाँ, जे सानूं गुरु साहब ने सिखी बख्शिश कीती है, जे सानूं सिखी साडे कोल है, ते किसे प्रचारक ने नहीं दित्ती जी। इह सिखी गुरु जी ने दित्ती जी सानूं सारिआं नूं जी। प्रचारक प्रचार कर सकदा, कथा कर सकदा, गुरबाणी दे अर्थ दस सकदा जी, पर जिहड़ी सिखी है ना जी ਇਹ ਗੁਰੂ ਸਾਹਿਬ ਨੇ ਬਖਸ਼ਿਸ਼ ਕਰਨੀ ਜੀ। ਸਿੱਖ ਵੀ ਸਿੱਖੀ ਨਹੀਂ ਦੇ ਸਕਦਾ ਜੀ, ਸਿੱਖੀ ਗੁਰੂ ਸਾਹਿਬ ਹੀ ਦੇ ਸਕਦੇ ਜੀ। ਹਾਂਜੀ ਕਿਉਂ? ਸਿੱਖੀ ਵਸਤੂ ਹੀ ਗੁਰੂ ਸਾਹਿਬ ਜੀ ਦੀ ਹੈ ਜੀ। ਮਹਾਰਾਜ ਸੱਚੇ ਪਾਤਸ਼ਾਹ ਜਿੱਥੇ ਜਿੱਥੇ ਜਾ ਰਹੇ, ਗੁਰੂ ਨੌਵੇਂ ਪਾਤਸ਼ਾਹ ਜਿਹੜੇ ਪਿੰਡ ਵਿੱਚ ਚਰਨ ਪਾਉਣ, ਸਾਰਾ ਪਿੰਡ ਹੀ ਸਿੱਖ ਬਣਾ ਦੇਣ ਜੀ, ਸਾਰਾ ਪਿੰਡ ਹੀ। ਕੱਲ੍ਹ ਪਰਸੋਂ ਦੋ ਦਿਨ ਲਗਾਤਾਰ ਸੰਗਤਾਂ ਨੇ ਥਾਨੇਸਰ ਦਾ ਪ੍ਰਸੰਗ ਸੁਣਿਆ ਜੀ। ਮਹਾਰਾਜ ਥਾਨੇਸਰ ਦੀ ਧਰਤੀ ਤੇ ਗਏ, ਸੂਰਜ ਗ੍ਰਹਿਣ ਦਾ ਦਿਨ ਸੀਗਾ, ਬਹੁਤ ਦੁਨੀਆ ਉੱਥੇ ਇਕੱਠੀ ਹੋਈ ਹੋਈ ਸੀਗੀ। ਜਦੋਂ ਉਸ ਉੱਥੇ ਪਤਾ ਲੱਗਾ ਨਾ ਜੀ ਵੀ ਸੱਚੇ ਪਾਤਸ਼ਾਹ ਮਹਾਰਾਜ ਆਏ ਨੇ, ਬਹੁਤ ਸਾਰੀ ਸੰਗਤ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨਾਂ ਵਾਸਤੇ ਪਹੁੰਚੀ ਜੀ। ਤੇ ਗੁਰੂ ਸਾਹਿਬ ਦੇ ਦਰਸ਼ਨਾਂ ਵਿੱਚ ਬੜਾ ਅਸਰ ਸੀਗਾ ਜੀ। ਮਹਾਰਾਜ ਦੇ ਨੇਤਰ ਬੰਦ ਸੀਗੇ ਅੰਮ੍ਰਿਤ ਵੇਲੇ ਜਦੋਂ ਮਹਾਰਾਜ ਧਿਆਨ ਸਾਧਨਾ 'ਚ ਬੈਠੇ। ਨੇਤਰ ਖੋਲ੍ਹਣ ਤੋਂ ਪਹਿਲਾਂ ਪਹਿਲਾਂ ਹਜ਼ਾਰਾਂ ਹੀ ਸੰਗਤਾਂ ਗੁਰੂ ਸਾਹਿਬ ਦੇ ਅੱਗੇ ਬੈਠ ਗਈਆਂ ਜੀ। ਤੁਸੀਂ ਖੁਦ ਸਾਹਿਬ ਲਓ ਗੁਰੂ ਜੀ ਦਾ, ਗੁਰੂ ਤੇਗ ਬਹਾਦਰ ਸਾਹਿਬ ਦਾ ਕਿੱਡਾ ਵੱਡਾ ਤੇਜ ਪ੍ਰਤਾਪ ਹੋਏਗਾ ਜੀ। ਨੇਤਰ ਖੋਲ੍ਹਣ ਤੋਂ ਪਹਿਲਾਂ ਪਹਿਲਾਂ ਹਜ਼ਾਰਾਂ ਸੰਗਤਾਂ ਅੱਗੇ ਬੈਠ ਗਈਆਂ ਜੀ। ਜਦੋਂ ਮਹਾਰਾਜ ਨੇ ਨੇਤਰ ਖੋਲ੍ਹੇ, ਭਾਈ ਸੰਤੋਖ ਸਿੰਘ ਜੀ ਕਹਿੰਦੇ ਹੌਲੀ ਹੌਲੀ ਮਹਾਰਾਜ ਨੇ ਨੇਤਰ ਖੋਲ੍ਹੇ, ਜਿਸ ਜਿਸ ਪਾਸੇ ਗੁਰੂ ਤੇਗ ਬਹਾਦਰ ਸਾਹਿਬ ਨੇ ਦ੍ਰਿਸ਼ਟੀ ਪਾਈ, ਉਸ ਉਸ ਪਾਸੇ ਦੀਆਂ ਸੰਗਤਾਂ ਉਸੇ ਵੇਲੇ ਹੀ ਨਿਹਾਲ ਹੋ ਗਈਆਂ ਜੀ।
ਇਹ ਕਿਰਪਾ ਗੁਰੂ ਜੀ ਦੇ ਕੋਲ ਵਰਤਦੀ ਹੈ। ਤੇ ਗੁਰਮੁਖੋ, ਸੰਗਤ ਵਿੱਚ ਜਿੰਨਾ ਸਮਾਂ ਵੀ ਬੈਠਣ ਦਾ ਮੌਕਾ ਮਿਲੇ ਭਲੀ ਗੱਲ ਹੈ, ਚੰਗੀ ਗੱਲ ਹੈ। ਕੋਈ ਪਤਾ ਹੀ ਨਹੀਂ ਗੁਰੂ ਸਾਹਿਬ ਨੇ ਕਿਹੜੇ ਵੇਲੇ ਕਿੱਧਰ ਦ੍ਰਿਸ਼ਟੀ ਕਮਾ ਲੈਣੀ ਜੀ। ਹਾਂਜੀ, ਤੇ ਦ੍ਰਿਸ਼ਟੀ ਪਾ ਕੇ ਕੀੜਾ ਥਾਪ ਦੇ ਪਾਤਸ਼ਾਹੀ, ਕੀੜਿਆਂ ਨੂੰ ਪਾਤਸ਼ਾਹੀਆਂ ਦੇਣ ਵਾਲੇ ਨੇ ਸੱਚੇ ਪਾਤਸ਼ਾਹ। ਮਹਾਰਾਜ ਨੇ ਨਿਹਾਲ ਕਰਤੀਆਂ ਸੰਗਤਾਂ। ਕੁਝ ਹੋਰ ਮਤਾਂ ਦੇ ਜਿਹੜੇ ਸੰਤ ਸੀਗੇ ਉਹਨਾਂ ਨੂੰ ਤੇ ਇੰਨਾ ਚਾਅ ਚੜਿਆ ਜੀ, ਉਹਨਾਂ ਗੁਰੂ ਸਾਹਿਬ ਨੂੰ ਪੁੱਛਿਆ, ਮਹਾਰਾਜ ਤੁਸੀਂ ਕਿਸ ਪਾਸੇ ਜਾਣਾ? ਮਹਾਰਾਜ ਨੇ ਦੱਸਿਆ ਸੀ ਪੂਰਬ ਵਾਲੇ ਪਾਸੇ ਜਾਣਾ। ਹੋਰ ਧਰਮਾਂ ਦੇ ਜਿਹੜੇ ਸੰਤ ਸੀਗੇ, ਜਿਹੜੇ ਕਈ ਭਗਵੇਂ ਕੱਪੜੇ ਪਾਉਂਦੇ ਸੀ, ਕਈ ਬਹੁਤ ਘੱਟ ਕੱਪੜੇ ਪਾਉਂਦੇ ਸੀ, ਕਈ ਸਵਾਹ ਮਲਣ ਵਾਲੇ ਵੀ ਹੈਗੇ ਸੀਗੇ, ਗੁਰੂ ਸਾਹਿਬ ਦੇ ਦਰਸ਼ਨ ਕਰਕੇ ਉਹਨਾਂ ਨੂੰ ਇੰਨਾ ਸੁੱਖ ਮਿਲਿਆ, ਇੰਨਾ ਸੁੱਖ ਮਿਲਿਆ, ਉਹ ਕਹਿਣ ਲੱਗੇ ਮਹਾਰਾਜ ਅੱਜ ਤੋਂ ਬਾਅਦ ਅਸੀਂ ਰਹਿਣਾ ਹੀ ਤੁਹਾਡੇ ਨਾਲ ਹੈ, ਤੁਸੀਂ ਜਿੱਥੇ ਜਾਓਗੇ ਅਸੀਂ ਉੱਥੇ ਹੀ ਜਾਇਆ ਕਰਨਾ ਜੀ। ਮਤਲਬ ਵੇਖ ਲਓ ਕਿੰਨਾ ਪਿਆਰ ਗੁਰੂ ਸਾਹਿਬ ਦੇ ਕੋਲੋਂ ਪ੍ਰਾਪਤ ਹੋਇਆ ਹੋਏਗਾ ਜੀ। ਹਾਂਜੀ, ਜਿਹੜੀਆਂ ਵੱਡੀਆਂ ਸ਼ਖਸੀਅਤਾਂ ਹੁੰਦੀਆਂ ਨਾ ਜੀ ਵੱਡੀਆਂ, ਉਹਨਾਂ ਦੇ ਵਿੱਚ ਇੱਕ ਬੜਾ ਵੱਡਾ ਗੁਣ ਹੁੰਦਾ ਜੀ, ਉਹ ਪਤਾ ਕੀ ਜੀ? ਵੱਡੇ ਸਾਰਿਆਂ ਨੂੰ ਇਉਂ ਲੱਗਦੇ ਵੀ ਸਾਡੇ ਹੀ ਨੇ ਜੀ ਇਹ ਜੀ। ਉਹ ਜਿਹਦੇ ਨਾਲ ਗੱਲ ਕਰਨਗੇ ਉਹਨਾਂ ਦੀ ਗੱਲ ਵਿੱਚ ਪਿਆਰ ਹੀ ਇਤਨਾ ਹੋਏਗਾ, ਸੁਣਨ ਵਾਲਾ ਮਿਲਣ ਵਾਲਾ ਕਹੇਗਾ ਵੀ ਇਹ ਸਾਡੇ ਹੀ ਨੇ ਜੀ, ਇਹ ਸਾਡੇ ਹੀ ਨੇ। ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਤੁਰ ਪਏ। ਉਧਰ ਪੂਰਬ ਦੀਆਂ ਸੰਗਤਾਂ ਨੂੰ ਪਤਾ ਲੱਗਾ ਵੀ ਗੁਰੂ ਤੇਗ ਬਹਾਦਰ ਸਾਹਿਬ ਆ ਰਹੇ ਜੀ। ਸੰਗਤਾਂ ਨੇ ਕੱਲ ਬੈਠ ਕੇ ਪ੍ਰਸੰਗ ਸੁਣਿਆ, ਗੁਰਮੁਖੋ ਆਪਾਂ ਬਹੁਤ ਸਾਰੇ ਲੋਕ ਜਿਹੜੇ ਦੋ ਚਾਰ ਕਿਤਾਬਾਂ ਪੜ੍ਹ ਕੇ ਸਮਝ ਲੈਣਾ ਵੀ ਆਪਾਂ ਸਾਰੀ ਗੁਰਮਤਿ ਪੜ੍ਹ ਲਈ ਜੀ, ਪਤਾ ਨਹੀਂ ਕਿਹੜੀ ਦੁਨੀਆਂ 'ਚ ਜੀ। ਪੂਰਬ ਦੀਆਂ ਸੰਗਤਾਂ ਨੂੰ ਪਤਾ ਲੱਗਾ ਅਤੇ ਕੱਲ੍ਹ ਤੁਸੀਂ ਸੁਣਿਆ ਕੁਝ ਵੀਰਾਂ ਨੇ ਘਰਾਂ ਵਿੱਚ ਪੱਕੇ ਹੀ ਪਲੰਘੇ ਬਣਾ ਕੇ ਰੱਖੇ ਜੀ, ਉਹਨਾਂ 'ਤੇ ਵਿਛਾਈ ਵਿਛਾਈ ਜੀ, ਉਹਨਾਂ 'ਤੇ ਬਿਸਤਰਾ ਵਿਛਾਇਆ ਅਤੇ ਬਿਸਤਰੇ ਦੇ ਪਾਵਿਆਂ ਨੂੰ ਰੇਸ਼ਮ ਦੀਆਂ ਡੋਰਾਂ ਨਾਲ ਬੰਨਿਆ ਜੀ। ਅਤੇ ਮੈਂ ਕੱਲ੍ਹ ਵੀ ਦੱਸਿਆ ਸੀਗਾ ਐਸਾ ਕਿਉਂ ਕੀਤਾ ਜਾਂਦਾ ਜੀ। ਤੁਹਾਡੇ ਵਿੱਚੋਂ ਜਿਨ੍ਹਾਂ ਨੇ ਦਰਬਾਰ ਸਾਹਿਬ ਮਹਾਰਾਜ ਦੇ ਦਰਸ਼ਨ ਕੀਤੇ, ਜੇ ਉਹ ਧਿਆਨ ਨਾ ਜਾਓ ਅਤੇ ਕਿਸੇ ਦਿਨ ਦਰਸ਼ਨ ਕਰਕੇ ਆਇਓ, ਦਰਬਾਰ ਸਾਹਿਬ ਪੀੜਾ ਸਾਹਿਬ ਦੇ ਚਾਰੇ ਬੰਨੇ ਜੀ ਪਾਵਿਆਂ ਦੇ ਨਾਲ ਚਾਦਰ ਨੂੰ ਨਾ ਜੀ ਰੇਸ਼ਮ ਦੀਆਂ ਡੋਰਾਂ ਨਾਲ ਬੰਨਿਆ ਹੁੰਦਾ ਜੀ। ਉਹ ਕਿਉਂ ਜੀ? ਵੀ ਗੁਰੂ ਸਾਹਿਬ ਨੇ ਆ ਕੇ ਬੈਠਣਾ ਅਤੇ ਚਾਦਰ 'ਤੇ ਵੱਟ ਨਾ ਪਵੇ ਜੀ ਕੋਈ ਜੀ, ਇੰਨਾ ਸਤਿਕਾਰ ਭਾਵ ਜੀ। ਘਰ ਵਿੱਚ ਪਲੰਘੇ ਬਣਾ ਕੇ ਰੱਖੇ ਵੀ ਗੁਰੂ ਤੇਗ ਬਹਾਦਰ ਸਾਹਿਬ ਇਸ ਪਲੰਘੇ 'ਤੇ ਆ ਕੇ ਬੈਠਣਗੇ ਜੀ। ਅਤੇ ਉਹ ਹੁਣ ਵੇਖ ਲਓ ਗੁਰੂ ਸਾਹਿਬ 'ਤੇ ਕਿਸੇ ਪਲੰਘੇ 'ਤੇ ਰਿਹਾ ਕੇ ਬੈਠੇ ਨਹੀਂ, ਭਾਵਨਾ ਵਾਲੇ ਪਹਿਲਾਂ ਹੀ ਪਲੰਘੇ ਦੀ ਪੂਜਾ ਕਰਨ ਲੱਗ ਪਏ ਜੀ। ਇਹ ਪਲੰਘਾ ਗੁਰੂ ਸਾਹਿਬ ਦਾ, ਕਈਆਂ ਨੇ ਤੇ ਪਲੰਘੇ ਬਣਾ ਕੇ ਰੱਖੇ ਨਾ ਜੀ ਅਤੇ ਨੇਤਰ ਬੰਦ ਕਰਕੇ ਅਤੇ ਫੁਰਨਾ ਇਸ ਤਰ੍ਹਾਂ ਬਣਾਉਣਾ ਵੀ ਗੁਰੂ ਤੇਗ ਬਹਾਦਰ ਸਾਹਿਬ ਇਸ ਪਲੰਘੇ 'ਤੇ ਬੈਠੇ ਹੋਏ ਨੇ ਜੀ, ਅਤੇ ਅਜੇ ਗੁਰੂ ਸਾਹਿਬ ਕਦੀ ਘਰ ਵਿੱਚ ਨਹੀਂ ਆਏ ਜੀ। ਮਤਲਬ ਉਹਨਾਂ ਦੇ ਮਨ ਦਾ ਭਾਵ ਜੀ, ਗੁਰੂ ਘਰ ਵਿੱਚ ਪਿਆਰ ਪ੍ਰਧਾਨ ਹੈ, ਜਿਨ੍ਹਾਂ ਪਿਆਰ ਕੀਤਾ ਉਹਨਾਂ ਬਹੁਤ ਬਹੁਤ ਵੱਡੀਆਂ ਪਦਵੀਆਂ ਪ੍ਰਾਪਤ ਕੀਤੀਆਂ ਜੀ। ਹਾਂਜੀ, ਫਿਰ ਕਈਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਵਾਸਤੇ ਦਸਤਾਰ ਤਿਆਰ ਕੀਤੀ ਹੈ ਜੀ, ਅਤੇ ਦਸਤਾਰ ਮਹਾਰਾਜ ਨੂੰ ਭੇਟਾ ਕਰਨੀ ਅਤੇ ਗੁਰੂ ਸਾਹਿਬ ਕੋ ਅਜੇ ਦਸਤਾਰ ਨਹੀਂ, ਮਹਾਰਾਜ ਨੇ ਦਸਤਾਰ ਵੇਖੀ ਵੀ ਨਹੀਂ ਉਹ ਜੀ, ਪਰ ਦਸਤਾਰ ਦੀ ਪੂਜਾ ਕਰਨੀ ਸ਼ੁਰੂ ਕਰ ਦਿੱਤੀ ਜੀ। ਕਿਉਂ? ਇਹ ਦਸਤਾਰ ਸਾਡੇ ਸੱਚੇ ਪਾਤਸ਼ਾਹ ਦੀ ਹੈ ਜੀ, ਇਹ ਦਸਤਾਰ ਗੁਰੂ ਸਾਹਿਬ ਨੇ ਬੰਨਣੀ ਹੈ ਜੀ। ਹਾਂਜੀ, ਕਈਆਂ ਨੇ ਮਹਾਰਾਜ ਵਾਸਤੇ ਚੋਲਾ ਬਣਾ ਕੇ ਰੱਖਿਆ ਜੀ, ਅਣਸੀਤਾ ਹੋਇਆ ਕੱਪੜਾ ਜੀ, ਉਹ ਅਣਸੀਤੇ ਕੱਪੜੇ ਦੀ ਪੂਜਾ ਕਰੀ ਜਾਂਦੇ ਵੀ ਇਹ ਕੱਪੜਾ ਗੁਰੂ ਤੇਗ ਬਹਾਦਰ ਸਾਹਿਬ ਨੇ ਪਾਉਣਾ ਜੀ। ਹੁਣ ਤੁਸੀਂ ਖੁਦ ਹਿਸਾਬ ਲਾਓ ਕਿੰਨੇ ਪਿਆਰ ਦੀ ਜ਼ਰੂਰਤ ਹੈਗੀ ਹੈ ਜੀ, ਗੁਰੂ ਸਾਹਿਬ ਵਾਸਤੇ ਕਿੰਨੀ ਭਾਵਨਾ ਦੀ ਲੋੜ ਹੈ ਜੀ। ਅਤੇ ਬੇਨਤੀ ਹੈ ਜਿੰਨੇ ਜਿੰਨੀ ਭਾਵਨਾ ਰੱਖੀ ਉਹਨੇ ਉਨੀ ਵੱਡੀ ਪ੍ਰਾਪਤੀ ਕੀਤੀ ਜੀ, ਜਿੰਨੇ ਜਿੰਨੀ ਭਾਵਨਾ ਰੱਖੀ ਉਹਨੇ ਉਨੀ ਵੱਡੀ ਪ੍ਰਾਪਤੀ ਕੀਤੀ ਜੀ। ਮਹਾਰਾਜ ਗੁਰੂ ਨਾਨਕ ਸਾਹਿਬ ਬੈਠੇ ਅਤੇ ਮਹਾਰਾਜ ਨੇ ਇਸ ਤਰ੍ਹਾਂ ਹੱਥ ਬੰਦ ਕਰ ਲਿਆ ਜੀ।
ਸਾਰਿਆਂ ਨੂੰ ਪੁੱਛਿਆ ਜੀ, ਬਾਬਾ ਸ੍ਰੀ ਚੰਦ ਜੀ ਨੂੰ ਪੁੱਛਿਆ, ਉਹਨਾਂ ਆਪਣੇ ਤਰੀਕੇ ਨਾਲ ਉੱਤਰ ਦਿੱਤਾ ਜੀ। ਬਾਬਾ ਬੁੱਢਾ ਸਾਹਿਬ ਨੂੰ ਪੁੱਛਿਆ ਵੀ ਦੱਸੋ ਮੇਰੀ ਇਸ ਮੁੱਠ ਅੰਦਰ, ਇਸ ਹੱਥ ਵਿੱਚ ਕੀ ਹੈ ਜੀ। ਬਾਬਾ ਬੁੱਢਾ ਸਾਹਿਬ ਨੇ ਆਪਣੇ ਤਰੀਕੇ ਨਾਲ ਉੱਤਰ ਦਿੱਤਾ ਜੀ, ਅਤੇ ਵਾਰੀ ਗੁਰੂ ਅੰਗਦ ਦੇਵ ਸਾਹਿਬ ਦੀ ਆ ਗਈ ਜੀ। ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ, ਪੁਰਸ਼ਾ ਆ ਸਾਡੇ ਹੱਥ ਵਿੱਚ ਕੀ ਹੈ। ਅਤੇ ਜਦੋਂ ਇਸ ਤਰ੍ਹਾਂ ਆਖਿਆ ਨਾ ਜੀ, ਗੁਰੂ ਅੰਗਦ ਦੇਵ ਸਾਹਿਬ ਹੱਥ ਜੋੜ ਕੇ ਕਹਿਣ ਲੱਗੇ, ਮਹਾਰਾਜ ਤੁਹਾਡੇ ਇੱਕ ਹੱਥ ਵਿੱਚ ਮਹਾਰਾਜ ਲੱਖਾਂ ਬ੍ਰਹਿਮੰਡਾਂ ਦੀਆਂ ਲੱਖਾਂ ਹੀ ਪਾਤਸ਼ਾਹੀਆਂ ਨੇ ਜੀ। ਆਪਾਂ ਤਾਂ ਇੱਕ ਬ੍ਰਹਿਮੰਡ ਦੀ ਗੱਲ ਕਰਦੇ ਹਾਂ ਜੀ। ਗੁਰੂ ਅੰਗਦ ਸਾਹਿਬ ਕਹਿਣ ਲੱਗੇ, ਮਹਾਰਾਜ ਤੁਹਾਡੇ ਹੱਥ ਵਿੱਚ ਲੱਖਾਂ ਬ੍ਰਹਿਮੰਡਾਂ ਦੀਆਂ ਲੱਖਾਂ ਹੀ ਪਾਤਸ਼ਾਹੀਆਂ। ਮਹਾਰਾਜ ਕਹਿੰਦੇ, ਪੁਰਖਾ ਫਿਰ ਵੇਖ ਲੈ, ਮਹਾਰਾਜ ਮੈਨੂੰ ਤਾਂ ਇਹੋ ਹੀ ਮਹਿਸੂਸ ਹੁੰਦਾ, ਤੁਹਾਡੇ ਇਸ ਹੱਥ ਵਿੱਚ ਲੱਖਾਂ ਬ੍ਰਹਿਮੰਡਾਂ ਦੀਆਂ ਲੱਖਾਂ ਹੀ ਪਾਤਸ਼ਾਹੀਆਂ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਪੁਰਖਾ ਜੇ ਤੈਨੂੰ ਇੰਨਾ ਹੀ ਭਰੋਸਾ ਤਾਂ ਜਾ ਫਿਰ, ਤੈਨੂੰ ਹੀ ਸਾਰੀਆਂ ਦਿੱਤੀਆਂ। ਕਹਿਣ ਲੱਗੇ, ਸਾਰੀਆਂ ਹੀ ਤੈਨੂੰ ਦੇ ਤੀਆਂ, ਤੁਸੀਂ ਖੁਦ ਹਿਸਾਬ ਲਾਓ। ਉਹਨਾਂ ਦੀ ਭਾਵਨਾ ਵੱਡੀ ਹੋ ਗਈ ਜੀ। ਵੱਡੀ ਭਾਵਨਾ ਕਰਕੇ ਉਹਨਾਂ ਨੂੰ ਪ੍ਰਾਪਤੀ ਵੀ ਵੱਡੀ ਹੋਈ ਜੀ। ਹਾਂਜੀ, ਗੁਰੂ ਘਰ ਵਿੱਚ ਜੇ ਆਪਾਂ ਪ੍ਰਾਪਤੀ ਕਰਨੀ ਹੈ ਤਾਂ ਭਾਵਨਾ ਵੱਡੀ ਰੱਖੀਏ ਜੀ। ਸਤਿਗੁਰੂ ਸੱਚੇ ਪਾਤਸ਼ਾਹ ਉੱਤੇ ਬਹੁਤੀ ਵੱਡੀ ਭਾਵਨਾ ਰੱਖਣੀ ਹੈ, ਫਿਰ ਵੇਖਿਓ ਕਿੱਡੀ ਵੱਡੀ ਪ੍ਰਾਪਤੀ ਹੋਏਗੀ ਜੀ। ਵੈਸੇ ਪ੍ਰਾਪਤੀ ਵਾਲੇ ਪਾਸੇ ਦੌੜਨਾ ਨਹੀਂ ਚਾਹੀਦਾ ਜੀ, ਸੱਚੀ ਗੱਲ ਇਹ ਹੈਗੀ ਹੈ। ਸੁਤੇ ਸਿੱਧ ਜੋ ਮਿਲੀ ਜਾਏ ਉਹਦੇ ਵਿੱਚ ਬੜਾ ਆਨੰਦ ਹੈ, ਪਰ ਬੰਦੇ ਦਾ ਸੁਭਾਅ ਜੀ ਇਹੋ ਜਿਹੀਆਂ ਗੱਲ ਬੰਦਾ ਸੋਚ ਲੈਂਦਾ ਜੀ। ਪਰ ਜੇ ਜਿੰਨੀ ਭਾਵਨਾ ਵੱਡੀ ਹੋਈ ਜਾਏਗੀ ਓਨੀ ਕਿਰਪਾ ਵੀ ਵੱਡੀ ਹੁੰਦੀ ਜਾਏਗੀ ਜੀ। ਹੁਣ ਆਪਾਂ ਲੜੀਵਾਰ ਕਥਾ ਕੁਝ ਸਮੇਂ ਵਾਸਤੇ ਸੁਣਨੀ ਹੈ, ਅਤੇ ਸਾਰੀ ਸੰਗਤ ਜੋੜੋ ਹੱਥ, ਪ੍ਰੇਮ ਨਾਲ ਕਹੋ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਪੂਰਬ ਦੀ ਧਰਤੀ ਤੇ ਕੁਝ ਸਮੇਂ ਵਾਸਤੇ ਸੁਰਤੀ ਲੈ ਕੇ ਚੱਲੀਏ, ਸਭ ਸਿੱਖ ਸੰਗਤ ਦੋਵੇਂ ਹੱਥ ਜੋੜ ਕੇ ਆਖੋ ਸਤਨਾਮ। ਸ੍ਰੀ ਵਾਹਿਗੁਰੂ ਸਾਹਿਬ ਜੀ, ਹਾਂਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰ ਹੈ ਤਿਹਾਵਲ ਭਨ ਅਰਦਾਸਾ, ਹਾਂਜੀ ਬੰਦਤ ਹੈ ਕਰ ਸਤਿਗੁਰ ਆਸਾ। ਹੁਣ ਤੁਸੀਂ ਖੁਦ ਹਿਸਾਬ ਲਾਓ, ਅਜੇ ਪੂਰਬ ਵਾਲਿਆਂ ਨੂੰ ਖਬਰ ਹੀ ਮਿਲੀ ਵੀ ਗੁਰੂ ਤੇਗ ਬਹਾਦਰ ਸਾਹਿਬ ਆ ਰਹੇ ਨੇ ਜੀ, ਅਜੇ ਗੁਰੂ ਸਾਹਿਬ ਆਏ ਨੇ ਜੀ, ਉਹਨਾਂ ਨੂੰ ਖਬਰ ਮਿਲੀ ਵੀ ਗੁਰੂ ਸਾਹਿਬ ਨੇ ਆਉਣਾ। ਅਤੇ ਭਾਈ ਸੰਤੋਖ ਸਿੰਘ ਜੀ ਲਿਖਦੇ, ਉਸੇ ਦਿਨ ਤੋਂ ਕੜਾ ਪ੍ਰਸ਼ਾਦ ਦੀ ਦੇਗ ਕਰਾ ਕੇ ਸੰਗਤ ਅਰਦਾਸ ਕਰਨ ਲੱਗ ਪਈ ਜੀ। ਉਸੇ ਦਿਨ ਤੋਂ ਜੀ ਖੁਦ ਹਿਸਾਬ ਲਾਓ ਕਿੰਨਾ ਉਹਨਾਂ ਦੇ ਅੰਦਰ ਚਾਅ ਹੋਏਗਾ ਜੀ, ਕਿੰਨਾ ਉਹਨਾਂ ਦੇ ਅੰਦਰ ਪਿਆਰ ਹੋਏਗਾ ਜੀ। ਅਜੇ ਖਬਰ ਹੀ ਮਿਲੀ ਹੈ ਜੀ ਵੀ ਗੁਰੂ ਸਾਹਿਬ ਨੇ ਆਉਣਾ, ਮਹਾਰਾਜ ਆਏ ਨਹੀਂ ਜੀ ਅਜੇ ਜੀ। ਬਸ ਉਸੇ ਦਿਨ ਤੋਂ ਹੀ ਕੜਾ ਪ੍ਰਸ਼ਾਦ ਦੀ ਦੇਗ ਬਣਾ ਕੇ ਅਰਦਾਸ ਕਰਨ ਲੱਗ ਪਏ ਜੀ। ਹਾਂਜੀ, ਨਹਿ ਬਿਮਹੋ ਸ੍ਰੀ ਤੇਗ ਬਹਾਦਰ। ਤੇ ਅਰਦਾਸਾਂ ਪਤਾ ਕੀ ਕਰਨ ਦਏ ਜੀ, ਮਹਾਰਾਜ ਸਾਨੂੰ ਪਤਾ ਤੁਸੀਂ ਪੂਰਬ ਵਿੱਚ ਆਉਣਾ, ਸਾਡੇ ਦੇਸ਼ ਵਿੱਚ ਆਉਣਾ, ਇਸ ਇਲਾਕੇ ਵਿੱਚ ਆਉਣਾ, ਤੇ ਕਿਰਪਾ ਕਰੋ, ਦੇਰ ਨਾ ਕਰੋ ਤੇ ਛੇਤੀ ਛੇਤੀ ਆਓ। ਮਹਾਰਾਜ ਜਿਹੜੀ ਕੜਾਹ ਪ੍ਰਸ਼ਾਦ ਦੀ ਅਰਦਾਸ ਹੈ ਨਾ ਜੀ, ਜਿਨ੍ਹਾਂ ਸਿੰਘਾਂ ਨੂੰ ਪਤਾ ਜੀ, ਇਹ ਗੁਰੂ ਘਰ ਦੀ ਪੁਰਾਤਨ ਮਰਜ਼ਾਦਾ ਜੀ। ਗੁਰੂ ਨਾਨਕ ਸਾਹਿਬ ਇੱਕ ਪਿੰਡ ਵਿੱਚ ਗਏ ਤੇ ਮੀਂਹ ਨਹੀਂ ਪੈਂਦਾ ਹੁੰਦਾ ਜੀ, ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਜੁਗਤ ਦੱਸੀ। ਮਹਾਰਾਜ ਕਹਿੰਦੇ ਮੀਂਹ ਪੈ ਜਾਏਗਾ, ਇੱਕ ਕੰਮ ਕਰੋ। ਕਹਿਣ ਲੱਗੇ ਕਿ ਮਹਾਰਾਜ ਕਹਿੰਦੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਟਕਾ ਰੱਖ ਕੇ ਅਰਦਾਸ ਕਰੋ, ਉਸੇ ਵੇਲੇ ਮੀਂਹ ਪੈ ਜਾਏਗਾ ਜੀ। ਇਹ ਗੱਲਾਂ ਸੱਚੀਆਂ ਨੇ, ਸੱਚੀਆਂ ਨੇ। ਆ ਮੈਨੂੰ ਗੁਰਮੁਖ ਪਿਆਰੇ ਦੱਸ ਰਹੇ ਸੀਗੇ ਇੱਕ ਆਹ ਬਚਨ, ਉਹਨਾਂ ਸੁਣਿਆ ਤੇ ਗਾਂਹ ਜਾ ਕੇ ਪਿੰਡ ਵਾਲਿਆਂ ਨੂੰ ਆਖਿਆ, ਉਹਨਾਂ ਅਜਮਾ ਕੇ ਵੇਖਿਆ ਤੇ ਸੱਚੀ ਮੁੱਚੀ ਗੁਰੂ ਸਾਹਿਬ ਨੇ ਕਿਰਪਾ ਕਰਤੀ ਜੀ। ਗੱਲ ਤੇ ਭਾਵਨਾ ਦੀ ਹੈਗੀ ਹੈ ਜੀ। ਹਾਂਜੀ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ
ਅਰਦਾਸ ਕਰਨ ਦਈਆਂ ਸੰਗਤਾਂ ਵੀ ਗੁਰੂ ਤੇਗ ਬਹਾਦਰ ਸਾਹਿਬ ਛੇਤੀ ਚੱਲ ਕੇ ਆਓ ਸਾਡੇ ਕੋਲ, ਦੇਰ ਨਾ ਲਾਓ ਮਹਾਰਾਜ। ਹਾਂਜੀ, ਦੇਹੋ ਦਰਸ਼ਨ ਹਮ ਬੰਦ ਹੈ ਸਾਦਰ। ਮਹਾਰਾਜ ਦਰਸ਼ਨ ਦਿਓ ਛੇਤੀ ਛੇਤੀ, ਅਸੀਂ ਮਹਾਰਾਜ ਤੁਹਾਨੂੰ ਨਮਸਕਾਰ ਕਰਨੀ ਹੈ। ਮਹਾਰਾਜ ਕਿਰਪਾ ਕਰੋ, ਸਾਨੂੰ ਛੇਤੀ ਤੋਂ ਛੇਤੀ ਦਰਸ਼ਨ ਦਿਓ ਮਹਾਰਾਜ। ਹਾਂਜੀ, ਇਸ ਪ੍ਰਕਾਰ ਪੂਰਬ ਦਿਸ਼ ਮਾਹੀ, ਹਾਂਜੀ, ਕਿਤਕ ਗ੍ਰਾਮ ਮਹਿ ਕਿਤ ਪੁਰ ਜਾਹੀ। ਬਸ ਇਸ ਤਰੀਕੇ ਨਾਲ ਪੂਰਬ ਵਾਲੇ ਪਾਸੇ ਗੁਰੂ ਘਰ ਦੀਆਂ ਜਿਹੜੀਆਂ ਸਿੱਖ ਸੰਗਤਾਂ, ਉਹਨਾਂ ਘਰ ਘਰ ਵਿੱਚ ਚਾਅ ਕੀਤਾ ਜੀ ਗੁਰੂ ਜੀ ਦੇ ਆਉਣ ਦਾ। ਜੀ ਕੀ ਪਿੰਡ ਤੇ ਕੀ ਸ਼ਹਿਰ, ਭਾਈ ਸੰਤੋਖ ਸਿੰਘ ਜੀ ਲਿਖਦੇ, ਜਿਹਨੂੰ ਪਤਾ ਲੱਗਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਉਣਾ, ਉਹ ਚਾਅ ਵਿੱਚ ਲੱਗ ਜਾਂਦਾ ਜੀ। ਬਸ ਜੀ ਮਹਾਰਾਜ ਸਾਡੇ ਘਰ ਆਉਣਗੇ, ਅਸੀਂ ਇਸ ਤਰ੍ਹਾਂ ਕਰਨਾ ਜੀ। ਫਿਰ ਬੇਨਤੀ ਹੈ, ਜਿਨ੍ਹਾਂ ਦੇ ਅੰਦਰ ਪਿਆਰ ਹੁੰਦਾ ਨਾ ਜੀ, ਉਹ ਹੀ ਚਾਅ ਕਰਦੇ ਜੀ। ਜਿਨ੍ਹਾਂ ਅੰਦਰ ਪਿਆਰ ਹੀ ਕੋਈ ਨਹੀਂ ਹੈਗਾ, ਉਹਨਾਂ ਚਾਅ ਕੀ ਕਰਨਾ ਜੀ ਕਿਸੇ ਗੱਲ ਦਾ ਜੀ। ਹਾਂਜੀ, ਗੁਰ ਪ੍ਰਤੀਖਤ ਪ੍ਰੇਮ ਉਪਾਏ, ਹਾਂਜੀ, ਜਹ ਕਹਿ ਗੁਣ ਗਾਵਤ ਉਮਗਾਏ। ਤੇ ਜਿੱਥੇ ਕਿੱਥੇ ਗੁਰੂ ਕੇ ਸਿੱਖ ਆਪਸ ਵਿੱਚ ਮਿਲਦੇ ਤੇ ਆਪਣੇ ਗੁਰੂ ਜੀ ਦੇ ਗੁਣ ਗਾਉਂਦੇ ਜੀ। ਹੁਣ ਇਹ ਗੱਲਾਂ ਆਪਾਂ ਸਿੱਖਣੀਆਂ ਜੀ। ਆਪਾਂ ਵੇਖ ਲਈਏ, ਜਦੋਂ ਦੋ ਸਿੱਖ ਇਕੱਠੇ ਹੋ ਜਾਂਦੇ ਜੀ, ਗੱਲਾਂ ਹੀ ਚਾਰ ਪੰਜ ਹੈਗੀਆਂ ਸਾਡੇ ਕੋਲ ਜੀ। ਹਾਂਜੀ, ਪਹਿਲੇ ਨੰਬਰ 'ਤੇ ਤਾਂ ਰਾਜਨੀਤੀ ਹੈ ਜੀ। ਹਾਂਜੀ, ਉਧਰੋਂ ਖਹਿੜਾ ਹਟਦਾ ਜੀ ਅਤੇ ਕਮੇਟੀਆਂ ਦੀ ਗੱਲ ਆ ਜਾਏਗੀ ਜੀ। ਹਾਂਜੀ, ਉਧਰੋਂ ਖਹਿੜਾ ਹਟਦਾ ਜੀ ਅਤੇ ਗਿਆਨੀਆਂ ਨੂੰ ਲੈ ਪੈਂਦੇ ਜੀ ਅਸੀਂ ਜੀ। ਉਧਰੋਂ ਖੈੜਾ ਹਟਦਾ ਅਤੇ ਘਰ ਦੀ ਲੀਲਾ ਸ਼ੁਰੂ ਕਰ ਦਿੰਦੇ ਜੀ। ਮੈਂ ਬੜੇ ਬੜੇ ਚੰਗੇ ਮਨੁੱਖ ਵੀ ਵੇਖੇ ਜੀ, ਉਹ ਜਦੋਂ ਮਿਲਦੇ ਨਾ ਜੀ, ਹੋਰ ਹੋਰ ਗੱਲਾਂ 'ਚ ਸਮਾਂ ਵਿਅਰਥ ਕਰ ਦਿੰਦੇ ਅਤੇ ਗੁਰੂ ਦੀ ਗੱਲ ਨਹੀਂ ਕਰਦੇ ਜੀ। ਕੋਈ ਉਹਨਾਂ ਗੁਰੂ ਸਾਹਿਬ ਦੀ ਗੱਲ ਨਹੀਂ ਕਰਨੀ, ਕੋਈ ਉਹਨਾਂ ਪਿਆਰ ਵਾਲੀ ਨਹੀਂ ਗੱਲ ਕਰਨੀ, ਅਤੇ ਹੋਰ ਹੋਰ ਪਾਸੇ ਗੱਲਾਂ ਕਰੀ ਜਾਣੀਆਂ ਜੀ। ਹੁਣ ਵੇਖੋ, ਪੂਰਬ ਦੀਆਂ ਸੰਗਤਾਂ ਆਪਸ ਵਿੱਚ ਮਿਲਦੀਆਂ ਅਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਗੁਣ ਗਾ ਰਹੇ ਜੀ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀਆਂ ਸਿਫਤਾਂ ਕਰਨ ਦਏ ਜੀ। ਹਾਂਜੀ, ਸ੍ਰੀ ਗੁਰੂ ਤੇਗ ਬਹਾਦਰ ਸਵਾਮੀ, ਹਾਂਜੀ, ਲਖਿਓ ਬਿਰਤਾਂਤ ਸੋ ਅੰਤਰ ਜਾਮੀ। ਧੰਨ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਵੀ ਸਭ ਕੁਝ ਪਤਾ ਲੱਗ ਰਿਹਾ ਜੀ, ਬੇ ਪੂਰਬ ਵਿੱਚ ਸੰਗਤਾਂ ਘਰਾਂ ਵਿੱਚ ਪਲੰਘੇ ਬਣਾ ਬਣਾ ਬੈਠੀਆਂ, ਦਸਤਾਰ ਰੱਖ ਰੱਖ ਬੈਠੇ ਜੀ। ਹਾਂਜੀ, ਚੋਲਾ ਰੱਖ ਰੱਖ ਬੈਠੇ ਜੀ। ਉਹਦਾ ਕੀ ਕਾਰਨ ਹੈ ਗੁਰਮੁਖੋ? ਆਪਾਂ ਕਿਤੇ ਵੀ ਹੋਈਏ, ਤੁਸੀਂ ਗੁਰੂ ਸਾਹਿਬ ਵਾਸਤੇ ਟਕਾ ਵੀ ਕੱਢ ਕੇ ਰੱਖੋ, ਗੁਰੂ ਸਾਹਿਬ ਨੂੰ ਉਹ ਵੀ ਪਤਾ ਜੀ ਵੀ ਫਲਾਣੇ ਸਿੱਖ ਨੇ ਮਾਇਆ ਕੱਢ ਕੇ ਰੱਖੀ ਸਾਡੇ ਵਾਸਤੇ ਜੀ। ਮਹਾਰਾਜ ਬੈਠੇ ਨੇ ਅਜੇ ਹਰਿਆਣੇ ਵਿੱਚ ਜੀ, ਉੱਥੇ ਸੰਗਤਾਂ ਨੂੰ ਤਾਰਨ ਦੇ, ਪਰ ਗੁਰੂ ਸਾਹਿਬ ਨੂੰ ਪਤਾ ਲੱਗ ਰਿਹਾ ਸਾਰਿਆਂ ਬਾਰੇ ਜੀ। ਹਾਂਜੀ, ਸਭ ਕਾਰਜ ਤਜ ਚਾਹਤ ਚੱਲੇ, ਸੱਚੇ ਪਾਤਸ਼ਾਹ ਸਾਰੇ ਕਾਰਜ ਵਿੱਚੇ ਰੋਕ ਕੇ ਤੇ ਸੰਗਤ ਦੀ ਭਾਵਨਾ ਪੂਰੀ ਕਰਨ ਗਏ ਜੀ। ਗੁਰੂ ਘਰ ਵਿੱਚ ਸੰਗਤ ਦਾ ਬੜਾ ਮਾਣ ਹੈ ਜੀ। ਜਿਹੜੀ ਗੱਲ ਸੰਗਤ ਆਖੇ ਉੱਥੇ ਸਤ ਬਚਨ ਕਰਨਾ ਹੀ ਪੈਂਦਾ ਜੀ। ਸਾਰੇ ਕਾਰਜ ਰੋਕ ਕੇ ਮਹਾਰਾਜ ਸੱਚੇ ਪਾਤਸ਼ਾਹ ਸੰਗਤ ਦੀ ਭਾਵਨਾ ਪੂਰੀ ਕਰਨ ਗਏ ਜੀ। ਹਾਂਜੀ, ਦਰਸ਼ਨ ਦੇਤ ਸੰਗਤਾਂ ਭਲੇ, ਹਾਂਜੀ, ਜਿਉਂ ਜਿਉਂ ਪ੍ਰੇਮ ਵਧੈ ਤਿਨਕੇਰਾ, ਹਾਂਜੀ, ਤਿਉਂ ਤਿਉਂ ਚਿੱਤ ਅਕੁਲ ਹੈ ਬਡੇਰਾ। ਹੁਣੇ ਗੱਲਾਂ ਆਪਾਂ ਕਰ ਸਕਦੇ ਹਾਂ ਤੇ ਕਮਾ ਵੀ ਸਕਦੇ ਹਾਂ ਜੀ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ ਵੀ ਜਿਉਂ ਜਿਉਂ ਸੰਗਤ ਦਾ ਪਿਆਰ ਵਧਣ ਦਿਆ, ਤਿਉਂ ਤਿਉਂ ਗੁਰੂ ਸਾਹਿਬ ਵੀ ਅੰਦਰੋਂ ਚਾਹੁੰਦੇ ਵੀ ਛੇਤੀ ਛੇਤੀ ਪਹੁੰਚ ਗਏ ਜੀ, ਛੇਤੀ ਛੇਤੀ ਪਹੁੰਚ ਗਏ। ਤੁਸੀਂ ਖੁਦ ਸਾਹਿਬ ਲਾਓ, ਗੁਰੂ ਸਾਹਿਬ ਸੱਚੇ ਪਾਤਸ਼ਾਹ ਦਾ ਕਿੰਨਾ ਜ਼ਿਆਦਾ ਪਿਆਰ ਹੋਏਗਾ ਜੀ, ਕਿੰਨਾ ਜ਼ਿਆਦਾ ਵਾਹਿਗੁਰੂ ਸੰਗਤਾਂ ਦਾ ਕਿੰਨਾ ਜ਼ਿਆਦਾ ਪਿਆਰ ਹੋਏਗਾ, ਜਿਹੜਾ ਗੁਰੂ ਸਾਹਿਬ ਵੀ ਕਾਲ ਕਰਨ ਦਏ ਜੀ। ਮਹਾਰਾਜ ਦਾ ਹੁਣ ਫੁਰਨਾ ਬਣ ਗਿਆ ਵੀ ਛੇਤੀ ਛੇਤੀ ਪਹੁੰਚ ਦੀਏ ਜੀ। ਹਾਂਜੀ, ਮਿਲਣ ਚਾਹਤ ਹੈ ਸਿੱਖਣ ਆਪਣੇ, ਹਾਂਜੀ, ਜਿਨਹੋ ਲੱਗੀ ਲਿਵ ਗੁਰ ਗੁਰ ਜਪਨੇ। ਹੁਣ ਵੇਖ ਲਓ, ਜਿਹੜੇ ਗੁਰੂ ਗੁਰੂ ਜਪਦੇ, ਜਿਹੜੇ ਗੁਰੂ ਜੀ ਨਾਲ ਪਿਆਰ ਕਰਦੇ, ਗੁਰੂ ਸਾਹਿਬ ਵੀ ਉਹਨਾਂ ਨੂੰ ਮਿਲਣਾ ਚਾਹੁੰਦੇ ਜੀ, ਗੁਰੂ ਸਾਹਿਬ ਵੀ ਉਹਨਾਂ ਨੂੰ ਮਿਲਣਾ ਚਾਹੁੰਦੇ। ਤੇ ਇੱਥੇ ਆਪਾਂ ਕਹਿੰਦੇ ਰਹਿੰਦੇ ਜੀ, ਗੁਰੂ ਗੁਰੂ ਵੀ ਜਪਦੇ ਤੇ ਗੱਲ ਨਹੀਂ ਬਣਦੀ ਜੀ, ਸਾਡੀ ਤੇ ਗੱਲ ਹੀ ਨਹੀਂ ਬਣਨ ਦਈ ਜੀ। ਉਹ ਕਿਉਂ ਨਹੀਂ ਬਣਦੀ ਜੀ? ਅੰਦਰ ਭਾਵਨਾ ਨਹੀਂ ਹੈਗੀ ਜੀ, ਭਰੋਸਾ ਨਹੀਂ ਹੈਗਾ ਜੀ। ਜਿਹੜੇ ਪਿਆਰ ਨਾਲ ਜਪਣ ਦਏ ਜੀ, ਉਹਨਾਂ ਨੂੰ ਗੁਰੂ ਸਾਹਿਬ ਵੀ ਮਿਲਣਾ ਚਾਹੁੰਦੇ ਜੀ। ਹਾਂਜੀ, ਸਿੱਖਣ ਪ੍ਰੇਮ ਵਿਚਾਰਕੈ ਤੇਗ ਬਹਾਦਰ ਚੰਦ, ਹਾਂਜੀ, ਮਿਸ ਤੀਰਥ ਇਸ਼ਨਾਨ ਕੋ
ਕਹਿ ਕਰ ਚਲੇ ਮੁਕੰਦ। ਮਿਸ ਕਹਿੰਦੇ ਬਾਨੇ ਨੂੰ ਜੀ, ਸਿੱਖਾਂ ਦਾ ਪਿਆਰ ਵੇਖ ਕੇ ਵੀ ਪੂਰਬ ਵਿੱਚ ਤੇ ਸੰਗਤਾਂ ਬਹਿਬਲ ਹੋਈਆਂ ਪਈਆਂ ਜੀ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਹੁਣ ਤੀਰਥਾਂ ਦਾ ਬਹਾਨਾ ਬਣਾਈਏ ਜੀ, ਵੀ ਤੀਰਥਾਂ ਤੇ ਜਾਣਾ ਤੇ ਇਸ ਬਹਾਨੇ ਤੇ ਸੰਗਤਾਂ ਦੇ ਘਰ ਜਾਈਏ ਜੀ। ਗੁਰਮੁਖੋ ਇੱਕ ਗੱਲ ਪੱਕੀ ਆਪਣੇ ਹਿਰਦੇ ਚ ਰੱਖੋ, ਗੁਰੂ ਤੇਗ ਬਹਾਦਰ ਸਾਹਿਬ ਆਪ ਵੀ ਬੜੇ ਵੱਡੇ ਤੀਰਥ ਨੇ ਜੀ। ਹਾਂਜੀ, ਇਹ ਜਿਹੜੇ ਦੂਜੇ ਤੀਰਥ ਨੇ ਇਹ ਤੇ ਚਲੋ ਠੀਕ ਹੈ, ਵੱਖ ਵੱਖ ਧਰਮਾਂ ਦੇ ਨੇ, ਆਦਰ ਯੋਗ ਨੇ, ਕਿਤੇ ਨਾ ਕਿਤੇ ਬੰਦਗੀ ਹੋਈ ਜੀ ਇਹਨਾਂ ਤੇ, ਪਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਤੇ ਆਪ ਵੀ ਬੜੇ ਵੱਡੇ ਤੀਰਥ ਨੇ ਜੀ, ਬਹੁਤ ਵੱਡੇ ਤੀਰਥ ਨੇ। ਜਿੱਥੇ ਜਿੱਥੇ ਗੁਰੂ ਜੀ ਨੇ ਚਰਨ ਪਾਏ ਉੱਥੇ ਉੱਥੇ ਅੱਜ ਤੀਰਥ ਬਣੇ ਹੋਏ ਜੀ। ਮਹਾਰਾਜ ਚਾਹੁੰਦੇ ਵੀ ਤੀਰਥਾਂ ਦਾ ਬਹਾਨਾ ਬਣਾਈਏ ਤੇ ਪੂਰਬ ਦੀ ਸੰਗਤ ਨੂੰ, ਪੂਰਬ ਦੀ ਸੰਗਤ ਦੇ ਦਰਸ਼ਨ ਕਰਕੇ ਆਈਏ। ਇਹ ਨਹੀਂ ਕਹਿੰਦੇ ਵੀ ਅਸੀਂ ਦਰਸ਼ਨ ਦੇ ਕੇ ਆਈਏ ਜੀ, ਸੰਗਤ ਦੇ ਦਰਸ਼ਨ ਕਰਕੇ ਆਈਏ। ਹਾਂਜੀ, ਕੜੇ ਸੋ ਮਾਨਕ ਪੁਰ ਕੇ ਰਾਹੂ, ਹਾਂਜੀ, ਗਮਨੇ ਸਤਿਗੁਰ ਬੇ ਪਰਵਾਹੂ। ਹੁਣ ਸੱਚੇ ਪਾਤਸ਼ਾਹ ਪੂਰਬ ਵਾਲੇ ਪਾਸੇ ਤੁਰਨ ਲੱਗੇ। ਦੋ ਤਿੰਨ ਪੰਕਤੀਆਂ ਦੀ ਵਿਆਖਿਆ ਹੋਰ ਕਰਕੇ ਖਿਮਾ ਮੰਗ ਲੈਣੀ ਮੈਂ ਤੁਹਾਡੇ ਕੋਲੋਂ। ਮਹਾਰਾਜ ਸੱਚੇ ਪਾਤਸ਼ਾਹ ਕੜੇ ਪਿੰਡ ਨੂੰ ਤੁਰ ਪਏ ਜੀ, ਕੜਾ ਪਿੰਡ ਹੈ ਜੀ। ਹਾਂਜੀ, ਸੰਗ ਫਕੀਰਨ ਕੋ ਸਮੁਦਾਏ। ਮਹਾਰਾਜ ਸੱਚੇ ਪਾਤਸ਼ਾਹ ਨਾਲ ਬੜੇ ਫਕੀਰ ਨੇ ਜੀ, ਉਹ ਫਕੀਰਾਂ ਦਾ ਕਿੰਨੇ ਪ੍ਰਕਾਰ ਦੇ ਉਹ ਵੀ ਸੁਣੋ ਜੀ। ਹਾਂਜੀ, ਸ਼੍ਰੀ ਸਿਮਰਨ ਪ੍ਰਭ ਕਰਤੇ ਜਾਏ। ਉਹ ਫਕੀਰ ਜਿਹੜੇ ਨੇ ਉਹ ਰੱਬ ਦੀ ਭਜਨ ਬੰਦਗੀ ਵਾਲੇ ਨੇ ਜੀ। ਹਾਂਜੀ, ਕਈ ਸਨ ਮੇਰੇ ਅਰਗੇ ਵਿੱਚ ਕੜਾਹ ਪੂੜੀਆਂ ਛਕਣ ਵਾਲੇ ਵੀ ਮਹਾਰਾਜ ਨਾਲ ਰਵਾਂਗੇ ਖੁੱਲਾ ਲੰਗਰ ਛਕਣ ਨੂੰ ਮਿਲੇਗਾ। ਹਾਂਜੀ, ਪਰ ਕਈ ਰੱਬ ਨੂੰ ਮਿਲਣਾ ਚਾਹੁੰਦੇ ਸੀਗੇ ਜੀ, ਪਰਮੇਸ਼ਰ ਦੀ ਪ੍ਰਾਪਤੀ ਕਰਨਾ ਚਾਹੁੰਦੇ ਸੀਗੇ। ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਕਈ ਫਕੀਰ ਜਾ ਰਹੇ ਜੀ ਰੱਬ ਰੱਬ ਕਰਦਿਆਂ। ਹਾਂਜੀ, ਬਸਤਰ ਕਖਾਏ ਜਿਨਹੋ ਨੇ ਧਾਰੇ। ਉਹਨਾਂ ਵਿੱਚੋਂ ਕਈਆਂ ਨੇ ਤੇ ਭਗਵੇਂ ਰੰਗ ਦੇ ਕੱਪੜੇ ਪਾਏ ਜੀ। ਵੇਖ ਲਓ ਗੁਰੂ ਸਾਹਿਬ ਕਿੱਡੇ ਵਿਸ਼ਾਲਤਾ ਵਾਲੇ ਜੀ। ਅਸੀਂ ਤੇ ਕਹਿੰਦੇ ਵੀ ਸਾਡੇ ਨਾਲ ਦਾ ਜਿਹੜਾ ਬੰਦਾ ਉਹ ਠੀਕ ਹੈ, ਦੂਜੇ ਨਾਲ ਦਾ ਬੰਦਾ ਤਾਂ ਅਸੀਂ ਵੇਖਣਾ ਨਹੀਂ ਹੈਗਾ ਜੀ। ਹਾਂਜੀ, ਜਿਹਨੇ ਸਾਡੇ ਅਰਗੇ ਕੱਪੜੇ ਪਾਏ ਉਹ ਠੀਕ ਹੈ, ਦੂਜਾ ਕੁਛ ਵੀ ਨਹੀਂ ਹੈਗਾ ਜੀ। ਗੁਰਮੁਖੋ, ਸੰਤ ਸੁੰਦਰ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ, ਉਹਨਾਂ ਨੂੰ ਵਿਦਿਆਰਥੀਆਂ ਨੇ ਪੁੱਛਿਆ ਸੀਗਾ ਵੀ ਮਹਾਂਪੁਰਸ਼ੋ ਇਹੋ ਜੀ ਸਿੱਖਿਆ ਦਿਓ ਜਿਹੜਾ ਅਸੀਂ ਛੇਤੀ ਕਮਾ ਸਕੀਏ ਜੀ। ਹਾਂਜੀ, ਸੰਤ ਸੁੰਦਰ ਸਿੰਘ ਜੀ ਨੇ ਤਿੰਨ ਬਚਨ ਦੱਸੇ ਜੀ। ਕਹਿਣ ਲੱਗੇ ਭਾਈ ਤਿੰਨ ਬਚਨ ਦੱਸਣ ਲੱਗਾ, ਤੁਹਾਡੇ ਕੋਲ ਸੌਖੇ ਕਮਾਏ ਜਾਣਗੇ। ਪਹਿਲਾ ਬਚਨ ਤੇ ਉਹਨਾਂ ਇਹ ਦੱਸਿਆ, 100 ਦੇਸੀ ਘਿਓ ਦਾ ਘੜਾ ਡੁੱਲ ਜੇ, ਇੰਨਾ ਨੁਕਸਾਨ ਹੋ ਜੇ ਤੇ ਆਪਣਾ ਨਿਤਨੇਮ ਨਹੀਂ ਛੱਡਣਾ ਜੀ, ਨਿਤਨੇਮ ਪੂਰਾ ਕਰਨਾ ਜੀ, ਇਹ ਕੰਮ ਤੁਸੀਂ ਕਰ ਸਕਦੇ ਹੋ। ਉਹਨਾਂ ਕਿਹਾ ਸੀ ਮਹਾਂਪੁਰਖੋ ਇਹੋ ਜਿਹਾ ਬਚਨ ਸੁਣਾਓ ਜਿਹਦੇ 'ਚ ਸਾਨੂੰ ਫਾਇਦਾ ਹੋਵੇ। ਕਹਿਣ ਲੱਗੇ ਇਹਦੇ 'ਚ ਤੁਹਾਨੂੰ ਲਾਭ ਹੋਏਗਾ। ਦੂਜਾ ਬਚਨ ਕਹਿਣ ਲੱਗੇ, ਸੰਤ ਹੋਵੇ ਉਹਦੀ ਅਵਸਥਾ ਵੇਖਣੀ, ਉਹਦੇ ਕੱਪੜੇ ਨਹੀਂ ਵੇਖਣੇ। ਕਹਿਣ ਲੱਗੇ ਉਹਦੀ ਅਵਸਥਾ ਵੇਖੋ, ਪਰ ਹੁਣ ਚੱਕਰ ਇਹ ਹੈ ਵੀ ਸਾਡੇ ਕੋਲ ਤਾਂ ਅਵਸਥਾ ਵੀ ਨਹੀਂ ਵੇਖੀ ਜਾ ਸਕਦੀ ਜੀ ਕਿਸੇ ਦੀ, ਕੌਣ ਕੈਸਾ ਹੈਗਾ ਜੀ। ਹਾਂਜੀ, ਪਰ ਉਹਨਾਂ ਦਾ ਬਚਨ ਸੀਗਾ ਵੀ ਸੰਤ ਦੇ ਕੱਪੜੇ ਨਹੀਂ, ਉਹਦੀ ਅਵਸਥਾ ਵੇਖਣੀ ਹੈ। ਅਤੇ ਤੀਜਾ ਬਚਨ ਹੀ ਰਾਜਨੀਤਿਕ ਬੰਦਿਆਂ ਤੋਂ ਦੂਰੀ ਰੱਖਣੀ ਹੈ ਜੀ। ਹਾਂਜੀ, ਤਿੰਨ ਬਚਨ ਕੀਤੇ ਜੀ। ਗੁਰੂ ਸਾਹਿਬ ਨਾ ਬੜੇ ਪ੍ਰਕਾਰ ਦੇ ਸੰਤ ਨੇ ਜੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਕੁਝ ਫਕੀਰ ਐਸੇ ਜਿਨ੍ਹਾਂ ਭਗਵੇਂ ਰੰਗ ਦੇ ਕੱਪੜੇ ਪਾਏ ਜੀ। ਹਾਂਜੀ, ਕਰ ਤੂੰਬੇ ਜਲ ਪੀਵਨ ਹਾਰੇ, ਹੱਥ ਵਿੱਚ ਤੂੰਬੇ ਫੜੇ ਨੇ ਜੀ ਜਲ ਛਕਣ ਵਾਸਤੇ ਉਹਨਾਂ ਨੇ। ਹਾਂਜੀ, ਸਿਰ ਪਰ ਉੱਚੀ ਟੋਪੀ ਧਰੈ, ਕਈਆਂ ਉੱਚੀ ਉੱਚੀ ਟੋਪੀਆਂ ਪਾ ਕੇ ਆਪਣੀ ਆਪਣੀ ਮਤ ਦੇ ਮਹਾਤਮਾ ਲੋਕ ਉਹ ਵੀ ਗੁਰੂ ਸਾਹਿਬ ਦੇ ਨਾਲ ਨੇ ਜੀ। ਹਾਂਜੀ, ਕਿਤਕ ਬਿਭੂਖਨ ਮਲਬੋ ਕਰੈ, ਤੇ ਗੁਰਮੁਖੋ ਕਈਆਂ ਨੇ ਤਨ ਤੇ ਕੱਪੜੇ ਬੜੇ ਘੱਟ ਪਾਏ ਜੀ, ਆਪੋ ਆਪਣੀ ਮਤ ਦੇ ਹੀਗੇ ਜੀ। ਹਾਂਜੀ, ਬ੍ਰਿੰਦ ਸਿੱਖਣ ਜੇ ਚੜੇ ਤੁਰੰਗ, ਕਈ ਤੇ ਪੈਦਲ ਪੈਦਲ ਹੀ ਗੁਰੂ ਸਾਹਿਬ ਨਾਲ ਤੁਰੇ ਜਾ ਰਹੇ। ਮਹਾਰਾਜ ਨੇ ਚਿੱਟੇ ਰੰਗ ਦਾ ਚੋਲਾ ਪਾਇਆ, ਕੜੇ ਪਿੰਡ ਜਾ ਰਹੇ, ਚਿੱਟਾ ਦਸਤਾਰਾ ਸਜਾਇਆ ਤੇ ਚਿੱਟੇ ਘੋੜੇ ਤੇ ਬੈਠੇ ਨੇ ਜੀ। ਆਪ ਮਹਾਰਾਜ ਸ੍ਰੀ ਸਾਹਿਬ ਸਜਾਉਂਦੇ ਹੁੰਦੇ ਸੀ ਗੁਰੂ ਤੇਗ ਬਹਾਦਰ ਸਾਹਿਬ। ਹਾਂਜੀ, ਵੱਡੀ ਸ੍ਰੀ ਸਾਹਿਬ ਪਾ ਕੇ ਰੱਖਦੇ ਹੁੰਦੇ ਸੀਗੇ। ਮਹਾਰਾਜ ਨਾਲ ਦਲ ਵੀ ਹੈ ਜੀ, ਉਹ ਘੋੜਿਆਂ ਤੇ ਨੇ, ਕਈ ਤੇ ਪੈਦਲ ਹੀ ਮਹਾਰਾਜ ਨਾਲ ਤੁਰਨ ਦੇ ਜੀ। ਚਾਹ ਹੀ ਇਹਨਾਂ ਵੀ ਗੁਰੂ ਜੀ ਤੋਂ ਦੂਰੀ ਨਹੀਂ ਬਣਾਉਣੀ ਜੀ। ਹਾਂਜੀ,
ਬਸਤਰ ਸ਼ਸਤਰ ਸ਼ੁਭ ਧਰਕੈ ਅੰਗ ਪ੍ਰਥਮ ਪਹੁੰਚੇ ਸੁਰ ਸਰਥਾਨ ਨਿਰਮਲ ਨੀਰ ਪੁਨੀਤ ਮਹਾਨ। ਚਲਦਿਆਂ ਚਲਦਿਆਂ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਮਹਾਰਾਜ ਸਾਧ ਸੰਗਤ ਜੀ ਕਿੱਥੇ ਪਹੁੰਚੇ? ਗੰਗਾ ਦੇ ਕਿਨਾਰੇ ਜੀ। ਗੰਗਾ ਉੱਥੇ ਕੁਝ ਸਮਾਂ, ਦੋ ਦਿਨ ਸੱਚੇ ਪਾਤਸ਼ਾਹ ਉੱਥੇ ਰਹੇ ਜੀ। ਹਾਂਜੀ। ਇਮ ਬਹੁ ਸੁਭਟ ਸੰਗ ਗੁਰ ਚਾਲਤ। ਇਸ ਤਰੀਕੇ ਨਾਲ ਸੂਰਮੇ ਵੀ ਜਾ ਰਹੇ, ਫਕੀਰ ਸੰਤ ਸਾਧੂ ਵੀ ਗੁਰੂ ਜੀ ਦੇ ਨਾਲ ਜਾ ਰਹੇ ਜੀ। ਮਹਾਰਾਜ ਸਾਰਿਆਂ ਦਾ ਸਤਿਕਾਰ ਕਰਦੇ ਤੇ ਸਫ਼ਰ ਥੋੜਾ ਕਰਦੇ ਗੁਰੂ ਜੀ, ਜ਼ਿਆਦਾ ਨਹੀਂ ਸਫ਼ਰ ਕਰਦੇ ਵੀ ਸਾਡੇ ਨਾਲ ਦਿਆਂ ਨੂੰ ਤੰਗੀ ਨਾ ਹੋਏ ਜੀ। ਹਾਂਜੀ, ਬੜਾ ਥੋੜਾ ਸਫ਼ਰ ਦਿਹਾੜੀ ਵਿੱਚ ਕਰਨਾ ਗੁਰੂ ਜੀ ਨੇ ਜੀ। ਹਾਂਜੀ। ਕਰਤ ਅਖੇਰ ਮਿਰਗਨ ਕੋ ਭਾਲ। ਹੁਣ ਫੌਜਾਂ ਨੇ ਜੀ, ਫੌਜਾਂ ਤੇ ਸ਼ਿਕਾਰ ਵੀ ਖੇਡਣਾ ਹੈਗਾ ਜੀ। ਮਹਾਰਾਜ ਦੇ ਨਾਲ ਕਈ ਜਿਹੜੀਆਂ ਫੌਜਾਂ ਉਹ ਸ਼ਿਕਾਰ ਵੀ ਖੇਡਦੀਆਂ ਜੀ। ਹਾਂਜੀ। ਕੜੇ ਸਮੀਪ ਪਹੁੰਚੇ ਜਾਏ ਤੇ ਕਰਦਿਆਂ ਕਰਦਿਆਂ ਗੁਰੂ ਤੇਗ ਬਹਾਦਰ ਸਾਹਿਬ ਕੜੇ ਪਿੰਡ ਦੇ ਲਾਗੇ ਪਹੁੰਚੇ ਜੀ। ਕੜੇ ਪਿੰਡ ਦੇ ਲਾਗੇ, ਪਿੰਡ ਦਾ ਨਾਮ ਹੈ ਜੀ ਕੜਾ ਪਿੰਡ ਜੀ। ਹਾਂਜੀ। ਸਾਧ ਮਲੂਕ ਦਾਸ ਜਿਸ ਨਾਏ। ਕੜੇ ਪਿੰਡ ਵਿੱਚ ਭਗਤੀ ਕਰਨ ਵਾਲਾ ਇੱਕ ਸਾਧੂ ਰਹਿੰਦਾ ਜੀ, ਜਿਹਦਾ ਨਾਮ ਭਾਈ ਸੰਤੋਖ ਸਿੰਘ ਜੀ ਨੇ ਮਲੂਕ ਦਾਸ ਲਿਖਿਆ ਜੀ। ਮਲੂਕ ਦਾਸ ਸਾਧੂ ਰਹਿੰਦਾ, ਭਗਤੀ ਬੜੀ ਕਰਦਾ ਜੀ ਇਹ ਜੀ। ਹਾਂਜੀ। ਬਸ ਹੈ ਤਹਾਂ ਸੋ ਵੈਸ਼ਨੋ ਧਰਮ। ਤੇ ਵੈਸ਼ਨੋ ਧਰਮ ਹੈ ਜੀ ਉਹਦਾ ਜੀ, ਹਿੰਦੂ ਮਤ ਵਾਲਾ ਜੀ ਉਹ। ਹਾਂਜੀ। ਕਰਤ ਸਦਾ ਹੀ ਅੱਛੇ ਕਰਮ। ਤੇ ਬੰਦਾ ਬੜਾ ਚੰਗਾ ਜੀ, ਚੰਗੇ ਕੰਮ ਕਰਦਾ, ਨਾਮ ਜਪਦਾ। ਕੜੇ ਪਿੰਡ ਦੇ ਲੋਕ ਉਹਨੂੰ ਮੰਨਦੇ ਨੇ ਜੀ ਵੀ ਉਹ ਬੰਦਾ ਚੰਗਾ ਜੀ, ਮਲੂਕ ਦਾਸ। ਹਾਂਜੀ। ਸੁਣ ਕਿਸ ਤੇ ਸਤਿਗੁਰ ਜੀ ਆਏ। ਉਸ ਮਲੂਕ ਦਾਸ ਨੇ ਕਿਤੇ ਸੁਣ ਲਿਆ ਜੀ। ਕੀ ਸੁਣਿਆ ਜੀ? ਵੀ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਆਏ ਨੇ ਜੀ। ਹਾਂਜੀ। ਹਿਰਦੇ ਆਨੰਦ ਭਇਓ ਅਧਕਾਏ। ਬੜਾ ਖੁਸ਼ ਹੋਇਆ ਜੀ ਉਹ ਜੀ। ਜਿਹੜੇ ਚੰਗੇ ਬੰਦੇ ਹੁੰਦੇ ਨਾ ਜੀ, ਚੰਗੇ, ਚੰਗਿਆਂ ਕੋਲ ਜਦੋਂ ਚੰਗੇ ਆਉਣ ਉਹ ਖੁਸ਼ ਹੁੰਦੇ ਜੀ। ਕੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਚੰਗਿਆਂ ਕੋਲ ਚੰਗੇ ਆਉਣਗੇ ਨਾ ਜੀ, ਚੰਗਿਆਂ ਨੇ ਬੜੇ ਖੁਸ਼ ਹੋਣਾ ਜੀ। ਮਲੂਕ ਦਾਸ ਬੜਾ ਖੁਸ਼ ਹੋਇਆ ਜੀ। ਕਿਉਂ ਖੁਸ਼ ਹੋਇਆ ਜੀ? ਉਹਨੂੰ ਗੁਰੂ ਸਾਹਿਬ ਮਹਾਰਾਜ ਨਾਲ ਮਿਲਣ ਦਾ ਬੜਾ ਚਾਅ ਸੀਗਾ ਜੀ। ਨਾਲੇ ਉਹਨੇ ਮਨ ਵਿੱਚ ਸੋਚਿਆ ਵੀ ਗੁਰੂ ਸਾਹਿਬ ਮਹਾਰਾਜ ਨਾਲ ਕੋਈ ਰੱਬ ਦੇ ਘਰ ਦੀ ਗੱਲ ਕਰਾਂਗੇ। ਹਾਂਜੀ। ਮੈਂ ਦਰਸ਼ਨ ਕਰ ਹੈ ਗੁਰ ਕੇਰਾ। ਉਹਨੇ ਸੁਣਦਿਆਂ ਸਾਰੀ ਫੁਰਨਾ ਬਣਾ ਲਿਆ ਵੀ ਮੈਂ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਕਰਨੇ ਜੀ। ਸੁਣਦਿਆਂ ਸਾਰੀ ਨਾ ਜੀ ਉਹਨੇ ਫੁਰਨਾ ਬਣਾ ਲਿਆ ਜੀ। ਹਾਂਜੀ। ਜਿਨ ਕੋ ਜਸ ਵਿਸਤਾਰ ਵਡੇਰਾ। ਬੜਾ ਗੁਰੂ ਸਾਹਿਬ ਦਾ ਮਲੂਕ ਦਾਸ ਨੇ ਜਸ ਸੁਣਿਆ ਸੀਗਾ ਜੀ, ਬੜਾ ਜਸ ਸੁਣਿਆ ਸੀ। ਉਹਨੇ ਸੁਣਦਿਆਂ ਸਾਰੀ ਫੁਰਨਾ ਬਣਾਇਆ ਵੀ ਮੈਂ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਕਰਨੇ ਜੀ। ਕੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਫਿਰ ਆਖੋ ਜੀ ਵਾਹਿਗੁਰੂ। ਫਿਰ ਆਖੋ ਜੀ ਵਾਹਿਗੁਰੂ। ਆਖੋ ਸਾਰੇ ਗੱਜ ਕੇ ਵਾਹਿਗੁਰੂ। ਤੁਸੀਂ ਮਹਾਰਾਜ ਜੀ ਇੱਧਰ ਆ ਜਾਓ ਜੀ। ਨਹੀਂ ਫਿਰ ਇੱਦਾਂ ਨਹੀਂ ਮਹਾਰਾਜ ਜੀ, ਇੱਧਰ ਮੇਰੀ ਬੇਨਤੀ। ਹਾਂਜੀ। ਉਹਨੇ ਫੁਰਨਾ ਬਣਾਇਆ ਜੀ। ਕੀ ਫੁਰਨਾ ਬਣਾਇਆ? ਵੀ ਮੈਂ ਸੱਚੇ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਕਰਨੇ। ਹਾਂਜੀ। ਜਿਨ ਕੋ ਜਸ ਵਿਸਤਾਰ ਵਡੇਰਾ। ਜਿਨ੍ਹਾਂ ਦਾ ਬੜਾ ਵੱਡਾ ਜਸ ਹੈ, ਗੁਰੂ ਤੇਗ ਬਹਾਦਰ ਸਾਹਿਬ ਦੀ ਬੜੀ ਸਿਫਤ ਹੈ, ਉਹਨੇ ਮਨ ਵਿੱਚ ਪੂਰਾ ਪੂਰਾ ਫੁਰਨਾ ਬਣਾ ਲਿਆ ਵੀ ਮੈਂ ਗੁਰੂ ਸਾਹਿਬ ਸਾਡੇ ਪਿੰਡ ਵਿੱਚ ਆਏ ਤੇ ਮੈਂ ਗੁਰੂ ਜੀ ਦੇ ਦਰਸ਼ਨ ਕਰਨੇ ਨੇ। ਹਾਂਜੀ। ਹੋ ਹੈ ਪਰਮ ਮੇਰੋ ਕਲਿਆਣ। ਮੇਰਾ ਕਲਿਆਣ ਹੋਏਗਾ। ਹਾਂਜੀ। ਸੁਣੋ ਬਾਕ ਹਿਤ ਦੇ ਕਰ ਕਾਨ। ਤੇ ਮੈਂ ਬੜੇ ਧਿਆਨ ਨਾਲ ਗੁਰੂ ਜੀ ਦੇ ਬਚਨ ਸੁਣਦੇ ਜੀ। ਮਨ ਵਿੱਚ ਉਹਨੇ ਪੂਰਾ ਫੁਰਨਾ ਬਣਾਇਆ ਜੀ ਵੀ ਮੈਂ ਬੜੇ ਧਿਆਨ ਨਾਲ ਗੁਰੂ ਜੀ ਦੇ ਬਚਨ ਸੁਣਦੇ ਉਹਨਾਂ ਨੂੰ ਮਿਲ ਕੇ ਜੀ। ਹਾਂਜੀ। ਇਮ ਉਤਸ਼ਾਹ ਕਰਤ ਬਹੁ ਤੇਰਾ। ਹਾਂਜੀ। ਪੁੰਨ ਇੱਕ ਆਇਓ ਜਿਨ ਗੁਰ ਹੇਰਾ। ਪਰ ਨਾ ਜੀ ਬੰਦਾ ਡਰਦਾ ਹੀ ਰਹੇ ਜੀ। ਮੈਂ ਥੋੜ੍ਹੀ ਦੇ ਬਚਨ ਕਰਕੇ ਸਮਾਪਤੀ ਕਰਨ ਲੱਗਾ। ਸਾਵਧਾਨ ਹੋਵੋ ਸਾਰੇ, ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਚਾਹ ਤੇ ਬੰਦਾ ਬੜਾ ਬਣਾਉਂਦਾ ਜੀ, ਪਰ ਆਸੇ ਪਾਸੇ ਜਿਹੜੇ ਗੱਲਾਂ ਕਰਨ ਵਾਲੇ ਨੇ ਨਾ ਜੀ, ਇਹ ਨਹੀਂ ਛੱਡਦੇ ਜੀ। ਗੱਲਾਂ ਕਰਨ ਵਾਲੇ ਬੰਦੇ ਚੰਗੇ ਭਲੇ ਬੰਦੇ ਦੀ ਸ਼ਰਧਾ ਵਿੱਚ ਫਰਕ ਪਾ ਸਕਦੇ ਜੀ। ਹਾਂਜੀ। ਇਹਨਾਂ ਤੋਂ ਬਚ ਕੇ ਰਹਿਣਾ ਜੀ। ਸਾਰੇ ਇੱਕੋ ਜਿੱਕੇ ਨਹੀਂ ਹੁੰਦੇ ਜੀ। ਕਹਿਣ ਨੂੰ ਬਾਣੇ ਤੇ ਇਹੋ ਜਿਹੇ ਪਾਏ ਹੁੰਦੇ, ਪਰ ਗੱਲਾਂ ਗੱਲਾਂ ਵਿੱਚ ਦੂਜਾ ਕੰਮ ਵੀ ਲਾਈ ਜਾਂਦੇ ਜੀ। ਆਹ ਗੁਰੂ ਜੀ ਦੀ ਬਾਣੀ ਨਹੀਂ ਹੈਗੀ ਜੀ,
ਹਾਂਜੀ ਆ ਇਸ ਤਰ੍ਹਾਂ ਗੁਰੂ ਘਰ ਦੀ ਮਰਜ਼ਾਦਾ ਨਹੀਂ ਹੈਗੀ ਜੀ। ਗੱਲਾਂ ਕਰਨ ਵਾਲੇ ਬੜੇ ਬੜੇ ਚੰਗੇ ਬੰਦਿਆਂ ਨੂੰ ਵਿਗਾੜ ਦਿੰਦੇ ਜੀ। ਮਲੂਕ ਦਾਸ ਅੰਦਰ ਬੜੀ ਸ਼ਰਧਾ ਜੀ। ਹਾਂਜੀ ਤਿੰਨ ਤੇ ਸਗਰੀ ਬਾਤ ਸੁਣਾਈ। ਇੱਕ ਬੰਦਾ ਗੁਰੂ ਜੀ ਦੇ ਦਰਸ਼ਨ ਕਰਕੇ ਮਲੂਕ ਦਾਸ ਨੂੰ ਮਿਲਣ ਗਿਆ। ਮਲੂਕ ਦਾਸ ਨੇ ਉਹਨੂੰ ਪੁੱਛਿਆ ਵੀ ਦੱਸ ਗੁਰੂ ਸਾਹਿਬ ਕਿਹੋ ਜਿਹੇ ਨੇ। ਉਹਨੇ ਸਾਰੀ ਗੱਲ ਸੁਣਾਈ ਜੀ। ਹਾਂਜੀ ਗੁਰ ਕੇ ਸੰਗ ਸਾਧ ਸਮਦਾਈ। ਉਹਨੇ ਕਿਹਾ ਮਲੂਕ ਦਾਸ ਜੀ ਗੁਰੂ ਸਾਹਿਬ ਦੇ ਕੋਲ ਬੜੇ ਪ੍ਰਕਾਰ ਦੇ ਸੰਤ ਸਾਧੂ ਨੇ, ਕਈਆਂ ਤੇ ਧਨ ਤੇ ਸਵਾਹ ਮਿਲੀ ਹੈ, ਕਈਆਂ ਭਗਵੇਂ ਰੰਗ ਦੇ ਕੱਪੜੇ ਪਾਏ ਨੇ, ਕਈ ਉਦਾਸੀ ਨੇ, ਕਈ ਕਿਹੇ ਪ੍ਰਕਾਰ ਦੇ ਨੇ। ਉਹਨੇ ਸਾਰੀ ਗੱਲ ਦੱਸੀ। ਉਹਨਾਂ ਕੋਲ ਬੜੇ ਬੜੇ ਵੱਡੇ ਸਾਧੂ ਰਹਿੰਦੇ ਨੇ। ਹਾਂਜੀ ਚੜੇ ਤੁਰੰਗਮ ਸਿੱਖ ਕੁਛ ਸਾਥ। ਪਰ ਮੈਂ ਵੇਖਿਆ ਜਿੱਥੇ ਸਾਧੂ ਰਹਿੰਦੇ ਉੱਥੇ ਸਿੱਖ ਵੀ ਉਹਨਾਂ ਨਾਲ ਰਹਿੰਦੇ ਨੇ। ਤੇ ਕਿਹੋ ਜਿਹੇ ਸਿੱਖ ਜੀ? ਹਾਂਜੀ ਗਨਹੇ ਜਿਨਹੂ ਕੇ ਆਯੁੱਧ ਹਾਥ। ਗੱਜ ਕੇ ਆਖੋ ਵਾਹਿਗੁਰੂ। ਬਸ ਜੀ ਇੱਥੇ ਆਪਾਂ ਫਤਿਹ ਬੁਲਾ ਦਿੰਦੇ ਹਾਂ। ਉਹਨਾਂ ਨਾ ਜੀ ਉਸ ਬੰਦੇ ਨੇ ਕਿਹਾ ਵੀ ਸਾਧੂ ਤੇ ਬੜੇ ਉਹਨਾਂ ਨਾਲ ਰਹਿੰਦੇ ਨੇ, ਪਰ ਉਹਨਾਂ ਦੇ ਨਾਲ ਸ਼ਸਤਰਧਾਰੀ ਸੂਰਮੇ ਵੀ ਰਹਿੰਦੇ ਨੇ ਜੀ। ਹੈਂ ਤੇ ਮੈਂ ਵੇਖਿਆ ਉਹ ਸ਼ਿਕਾਰ ਕਰਨ ਦਏ ਸੀਗੇ ਜੀ। ਬਸ ਇੰਨੀ ਗੱਲ ਸੁਣੀ ਜੀ ਤੇ ਉਹਦੇ ਮਨ ਵਿੱਚ ਭਰਮ ਪੈਦਾ ਹੋ ਗਿਆ ਜੀ। ਇੰਨੀ ਗੱਲ ਸੁਣੀ ਨਾ ਜੀ ਤੇ ਮਲੂਕ ਦਾਸ ਦੇ ਅੰਦਰ ਭਰਮ ਪੈਦਾ ਹੋ ਗਿਆ। ਕੀ ਭਰਮ ਪੈਦਾ ਹੋ ਗਿਆ? ਵੀ ਜੇ ਉਹ ਸ਼ਿਕਾਰ ਖੇਡਣ ਦਏ ਨੇ ਉਹਨਾਂ ਨਾਲ ਸ਼ਸਤਰਾਂ ਵਾਲੇ ਨੇ ਤੇ ਮੈਂ ਉਹਨਾਂ ਦੇ ਦਰਸ਼ਨ ਨਹੀਂ ਕਰਨੇ ਜੀ, ਮੈਂ ਨਹੀਂ ਉਹਨਾਂ ਦੇ ਦਰਸ਼ਨ ਕਰਨੇ। ਕਿਉਂ? ਉਹ ਦੂਜੀ ਮੱਤ ਵਾਲਾ ਸੀ ਨਾ ਜੀ, ਅਹਿੰਸਾ ਵਾਲਾ ਹੈਗਾ ਜੀ। ਹਾਂਜੀ ਪਰ ਇਹ ਨਹੀਂ ਪਤਾ ਵੀ ਗੁਰੂ ਜੀ ਨੇ ਸ਼ਸਤਰ ਕਿਉਂ ਫੜੇ ਜਾਂ ਗੁਰੂ ਜੀ ਦੇ ਸਿੱਖਾਂ ਨੇ ਸ਼ਸਤਰ ਕਿਉਂ ਫੜੇ। ਅੱਧੀ ਗੱਲ ਸੁਣੀ ਵੀ ਬੰਦੇ ਨੂੰ ਨੁਕਸਾਨ ਕਰਾ ਦਿੰਦੀ ਜੀ। ਹਮੇਸ਼ਾ ਬੰਦਾ ਪੂਰੀ ਗੱਲ ਸੁਣੇ ਜੀ, ਪੂਰੀ ਗੱਲ ਸੁਣੇ। ਹੁਣ ਅੱਗੋਂ ਜਿਹੜੀ ਕਥਾ ਉਹ ਤਾਂ ਆਪਾਂ ਕੱਲ੍ਹ ਨੂੰ ਸੁਣਾਂਗੇ। ਬੜੇ ਪਿਆਰ ਨਾਲ ਸਾਰੀ ਸੰਗਤ ਦੋਵੇਂ ਹੱਥ ਜੋੜੋ ਤੇ ਆਖੋ ਧੰਨ ਗੁਰੂ ਰਾਮਦਾਸ ਸਾਹਿਬ ਜੀ। ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ। ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ। ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ। ਮੇਰਾ ਬੜੇ ਚਿਰ ਦਾ ਫੁਰਨਾ ਹੈਗਾ ਜੀ। ਹਾਂਜੀ ਵੀ ਸਤਿਕਾਰਯੋਗ ਸਿੰਘ ਸਾਹਿਬ ਜੀ ਨੂੰ ਅਸੀਂ ਇਸ ਸਥਾਨ ਤੇ ਸਦੀਏ ਜੀ। ਹਾਂਜੀ ਮੈਨੂੰ ਲਗਭਗ ਗੁਰਬਾਣੀ ਸਿੰਘ ਸਾਹਿਬ ਜੀ ਦੇ ਕੋਲ ਬਹਿ ਕੇ ਪੜ੍ਹਨ ਦਾ ਮੌਕਾ ਮਿਲਿਆ ਲਗਭਗ ਜੀ। ਹਾਂਜੀ ਮੈਂ ਆਪ ਜੀ ਨੂੰ ਅਸਚਰਜਤਾਈ ਦਾ ਬਚਨ ਸੁਣਾਉਂਦਾ ਜੀ। ਇਹ ਮਾਰਚ ਮਹੀਨੇ ਵਿੱਚ ਇਹਨਾਂ ਦੀ ਤਾਜਪੋਸ਼ੀ ਹੋਣੀ ਸੀਗੀ ਜੀ, ਜਦੋਂ ਇਹਨਾਂ ਨੂੰ ਸੇਵਾ ਮਿਲੀ ਜੀ। ਅਤੇ ਇੱਕ ਰਾਤ ਪਹਿਲਾਂ ਜੀ ਉੱਥੇ ਖੂਹ ਕੋਲ ਇਹਨਾਂ ਦਾ ਦਫ਼ਤਰ ਹੁੰਦਾ ਸੀ ਜਿਹੜਾ ਛੇਵੇਂ ਪਾਤਸ਼ਾਹ ਨੇ ਖੂਹ ਬਣਾਇਆ ਜੀ। ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਉੱਥੇ ਬਹਿੰਦੇ ਹੁੰਦੇ ਸੀ ਅਤੇ ਇਹਨਾਂ ਦੀ ਉਦੋਂ ਹੈੱਡ ਗ੍ਰੰਥੀ ਦੀ ਡਿਊਟੀ ਸੀਗੀ ਜੀ ਬੇਸਮੈਂਟ ਦੇ ਵਿੱਚ ਜੀ। ਅੱਜ ਵੀ ਛੇਵੇਂ ਪਾਤਸ਼ਾਹ ਮਹਾਰਾਜ ਦਾ ਉਹ ਬਣਾਇਆ ਹੋਇਆ ਖੂਹ ਉੱਥੇ ਹੈ ਜੀ। ਅਸੀਂ ਉਹਨਾਂ ਮੈਂ ਦਾਸ ਨੇ ਉੱਥੇ ਲਾਗੇ ਬਹਿ ਕੇ ਇਹਨਾਂ ਕੋਲੋਂ ਸੰਥਿਆ ਕਰਨ ਦਾ ਬਾਣੀ ਪੜ੍ਹਨ ਦਾ ਮੌਕਾ ਪ੍ਰਾਪਤ ਹੋਇਆ ਜੀ। ਸਵੇਰੇ ਇਹਨਾਂ ਦੀ ਤਾਜਪੋਸ਼ੀ ਹੈ ਅਤੇ ਸਮਾਂ ਇਹਨਾਂ ਕੋਲ ਹੈ ਨਹੀਂ ਸੀਗਾ ਜੀ। ਉੱਧਰੋਂ ਮੈਂ ਪੋਥੀ ਖੋਲ੍ਹ ਕੇ ਬੈਠ ਗਿਆ, ਨਾਲ ਹਰਜੀਤ ਸਿੰਘ ਸੀ ਜੀ। ਇਹਨਾਂ ਫਿਰ ਵੀ ਸਾਨੂੰ ਗੁਰਬਾਣੀ ਪੜ੍ਹਾਈ ਜੀ। ਮੈਂ ਇਸ ਗੱਲ ਤੋਂ ਉਦੋਂ ਤੋਂ ਬੜਾ ਪ੍ਰਭਾਵਿਤ ਸਾਂ ਵੀ ਵੇਖੋ ਕਿੰਨਾ ਕੰਮ ਸੀਗਾ ਜੀ ਇਹਨਾਂ ਨੂੰ। ਇਹਨਾਂ ਫਿਰ ਵੀ ਸਾਨੂੰ ਗੁਰਬਾਣੀ ਪੜ੍ਹਾਈ ਜੀ। ਅਤੇ ਸੰਗਤ ਜੀ ਭਾਈ ਗੁਰਦਾਸ ਜੀ ਲਿਖਦੇ ਵੀ ਗੁਰਬਾਣੀ ਪੜ੍ਹਾਉਣ ਦਾ ਬਹੁਤ ਵੱਡਾ ਫਲ ਹੈ, ਬਹੁਤ ਵੱਡਾ ਫਲ ਹੈ। ਕਿੰਨਾ ਜੀ? ਜੈਸੇ ਸੱਤ ਮੰਦਰ ਕੰਚਨ ਕੇ ਉਸਾਰ ਦੀ ਨੇ। ਆਪਾਂ ਇੱਕ ਕਮਰਾ ਹੀ ਕਿਸੇ ਨੂੰ ਦਾਨ ਕਰ ਦਈਏ ਤੇ ਬੜਾ ਹਉਮੈ ਵਿੱਚ ਬੰਦਾ ਆ ਜਾਂਦਾ ਜੀ। ਹੈਂ ਵੀ ਮੈਂ ਕਮਰਾ ਦਾਨ ਕੀਤਾ ਜੀ। ਤੇ ਤੁਸਾਂ ਸੁਣਿਆ ਜੀ ਉਹ ਸ਼ੇਰ ਦੀ ਕਥਾ ਜੀ ਨੌਵੇਂ ਪਾਤਸ਼ਾਹ ਦੀ? ਹਾਂਜੀ ਉਹ ਸ਼ੇਰ ਕਹਿਣ ਲੱਗਾ ਮੈਂ ਇੱਕ ਰਾਤ ਸਾਧੂਆਂ ਨੂੰ ਆਪਣਾ ਕਮਰਾ ਰਹਿਣ ਵਾਸਤੇ ਦਿੱਤਾ ਤੇ ਰੱਬ ਨੇ ਮੈਨੂੰ ਸੱਚਖੰਡ 'ਚ ਥਾਂ ਦੇ ਦਿੱਤੀ ਜੀ ਇੱਕ ਰਾਤ ਵਾਸਤੇ ਜੀ। ਕਿੰਨਾ ਵੱਡਾ ਫਲ ਭਾਵ ਹੈ ਜੀ ਉਹਦਾ ਜੀ। ਜੈਸੇ ਸੱਤ ਮੰਜ਼ਰ ਕੰਚਨ ਕੇ ਉਸਾਰ ਦੀਨੇ, ਅਤੇ ਸੰਸਕ੍ਰਿਤ ਵਿੱਚ ਸੱਤ ਦਾ ਅਰਥ ਸੌ ਵੀ ਦੱਸਦੇ ਗੁਰਮੁਖ ਪਿਆਰੇ। ਸੌ ਸੋਨੇ ਦੇ ਮਹਿਲ ਬਣਾ ਕੇ ਕੋਈ ਬੰਦਾ ਦਾਨ ਕਰੇ ਤਾਂ ਉਹਨੂੰ ਬੜਾ ਵੱਡਾ ਫਲ ਮਿਲਦਾ ਜੀ। ਸੋਨੇ ਦੇ ਉੱਤੇ ਛੱਡੋ, ਇੱਟਾਂ ਦੇ ਬੰਦਾ ਬਣਾ ਦੇ ਇਹਦਾ ਵੀ ਬੜਾ ਵੱਡਾ ਲਾਭ ਹੈ ਜੀ। ਹਾਂਜੀ ਇੱਟਾਂ ਦੇ ਘਰ ਬਣਾ ਕੇ ਕਿਸੇ ਨੂੰ ਦੇ ਦੇ ਉਹਦਾ ਬੜਾ ਵੱਡਾ ਲਾਭ ਹੈ ਜੀ। ਮੈਨੂੰ ਬਾਬਾ ਜਗਤਾਰ ਸਿੰਘ ਜੀ ਤਰਨ ਤਾਰਨ ਵਾਲੇ ਦੱਸ ਰਹੇ ਸੀ ਕਿਸੇ ਬੰਦੇ ਦੀ ਕੁੜੀ ਦਾ ਵਿਆਹ ਸੀਗਾ ਜੀ, ਬੇਟੀ ਦਾ ਜੀ। ਉਹਨੇ ਦਾਜ ਨਹੀਂ ਦਿੱਤਾ ਜੀ,
अपनी धी की शादी ते गरीबां नूं क्वार्टर बना के दान किते जी, उन्हें जी घर बना के दान किते, मतलब इहदा बड़ा पुन फल है जी। ते सोने दा घर दी भाई जी कहिंदे 100 सोने दा महल बना के दान कर दिओ ते तुहानूं जिहड़ा फल मिलना गुरु दे सिख नूं गुरबाणी दा एक शब्द सिखाओ ओना फल मिलेगा। कहन लगे तुसीं खुद हिसाब लाओ गुरबाणी पढ़ाउणी किड्डा वड्डा फल है जी। मैनूं लगभग गुरबाणी पढ़न दा जिहड़ा समां ना जी ਉਹ ਸਿੰਘ ਸਾਹਿਬ ਜੀ ਦੇ ਪਾਸੋਂ ਪ੍ਰਾਪਤ ਹੋਇਆ ਜੀ, ਅਤੇ ਮੇਰੇ ਆਪਣੇ ਜੀਵਨ ਵਿੱਚ ਇਹਨਾਂ ਦੀ ਬੜੀ ਵੱਡੀ ਥਾਂ ਜੀ। ਕਿਰਪਾ ਗੁਰੂ ਸਾਹਿਬ ਜੀ ਦੀ ਹੈ, ਬਖਸ਼ਿਸ਼ ਗੁਰੂ ਸਾਹਿਬ ਜੀ ਦੀ ਹੈ, ਮੇਰੇ ਆਪਣੇ ਜੀਵਨ ਵਿੱਚ ਇਹਨਾਂ ਦੀ ਬੜੀ ਵੱਡੀ ਥਾਂ ਜੀ। ਭਾਵੇਂ ਕਿ ਇਹਨਾਂ ਮੈਨੂੰ ਕਿਹਾ ਸੀ ਬਹੁਤਾ ਅਡੰਬਰ ਨਾ ਰਚੀ। ਹਾਂਜੀ, ਅੱਜ ਹੀ ਸਵੇਰੇ ਮੈਨੂੰ ਫੋਨ 'ਤੇ ਕਹਿੰਦੇ ਬਹੁਤਾ ਅਡੰਬਰ ਨਾ ਰਚੀ, ਪਰ ਮੈਂ ਸੱਚੀ ਗੱਲ ਕਰਨ ਦਿਆਂ। ਅਸੀਂ ਗਰੀਬ ਜਿਹੇ ਬੰਦੇ ਜੀ, ਅਤੇ ਟੁੱਟਾ ਜਿਹਾ ਸਾਡਾ ਘਰ ਜੀ। ਹਾਂਜੀ, ਅਤੇ ਦਰਬਾਰ ਸਾਹਿਬ ਦੇ ਸਿੰਘ ਸਾਹਿਬ ਇੱਕ ਗਰੀਬ ਬੰਦੇ ਦੇ ਘਰ ਆਉਣ, ਉਹਨੂੰ ਹੋਰ ਕੀ ਚਾਹੀਦਾ ਜੀ। ਹਾਂਜੀ, ਮੇਰੇ ਮਾਤਾ ਪਿਤਾ ਇਸ ਬੰਦੇ ਜਾਣ ਤੋਂ ਰੋਕਦੇ ਵੀ ਰਹੇ ਜੀ, ਫਿਰ ਇਹ ਸਾਡੇ ਘਰ ਆਏ ਜੀ। ਹਾਂਜੀ, ਇਹਨਾਂ ਕਿਹਾ ਵੀ ਕਹਿਣਾ ਕੁਛ ਨਹੀਂ ਜੀ। ਹਾਂਜੀ, ਅਤੇ ਮੈਨੂੰ ਵੀ ਕਿਹਾ ਵੀ ਤੂੰ ਵੀ ਨਹੀਂ ਇਹਨਾਂ ਨੂੰ ਕੁਝ ਕਹਿਣਾ ਜੀ, ਇਹ ਮੰਦਰ ਵਿੱਚ ਜਾਣ, ਇਹ ਜਿੱਥੇ ਮਰਜ਼ੀ ਜਾਣ, ਤੂੰ ਨਹੀਂ ਕੁਝ ਕਹਿਣਾ ਜੀ। ਹਾਂਜੀ, ਗਰੀਬ ਬੰਦੇ ਘਰ, ਟੁੱਟੇ ਜੇ ਘਰ ਵਿੱਚ ਦਰਬਾਰ ਸਾਹਿਬ ਦੇ ਸਿੰਘ ਸਾਹਿਬ ਆ ਜਾਣ, ਹੋਰ ਕੀ ਚਾਹੀਦਾ ਜੀ। ਹਾਂਜੀ, ਬੜਾ ਇਹਨਾਂ ਦਾ ਪਰਉਪਕਾਰ ਜੀ। ਹੁਣ ਵੀ ਜਿੱਥੇ ਕਿੱਥੇ ਲੋੜ ਹੁੰਦੀ ਇਹਨਾਂ ਕੋਲੋਂ ਬੜੀ ਸੇਧ ਮਿਲਦੀ ਜੀ ਸਾਨੂੰ, ਅਤੇ ਦਰਬਾਰ ਸਾਹਿਬ ਦੇ ਵਿੱਚ ਫਿਰ ਲੰਮਾ ਸਮਾਂ ਗੁਰੂ ਘਰ ਵਿੱਚ ਸਿੰਘ ਸਾਹਿਬ ਬਣ ਕੇ, ਹਾਂਜੀ ਹਰਿਮੰਦਰ ਸਾਹਿਬ ਵਿੱਚ ਗ੍ਰੰਥੀ ਸਿੰਘ ਬਣ ਕੇ ਇਹਨਾਂ ਸੇਵਾ ਨਿਭਾਈ ਜੀ। ਔਰ ਸ਼੍ਰੀ ਗੁਰੂ ਰਾਮਦਾਸ ਸਾਹਿਬ ਜਿਹਦੇ 'ਤੇ ਬਹੁਤ ਖੁਸ਼ ਹੋਣ ਨਾ ਜੀ, ਉਹਨੂੰ ਉੱਥੇ ਰੋਜ਼ ਦੀ ਹਾਜ਼ਰੀ ਮਿਲਦੀ ਜੀ, ਬੰਦਾ ਰੋਜ਼ ਦਰਬਾਰ ਸਾਹਿਬ ਜਾਂਦਾ। ਜਿਹਦੇ 'ਤੇ ਹੋਰ ਖੁਸ਼ ਹੋ ਜਾਣ ਜੀ, ਉਹਨੂੰ ਫਿਰ ਸੱਚੇ ਪਾਤਸ਼ਾਹ ਮਹਾਰਾਜ ਜਿੱਥੇ ਹਾਜ਼ਰੀ ਦਿੰਦੇ ਉੱਥੇ ਸੇਵਾ ਵੀ ਦਿੰਦੇ ਜੀ। ਹਾਂਜੀ, ਜੰਗਲੇ ਦੇ ਅੰਦਰ ਜਾਣਾ ਤਾਂ ਹੋਰ ਵੱਡੀ ਗੱਲ ਹੋ ਜਾਂਦੀ ਜੀ, ਵੱਡੇ ਪਾਗਾਂ ਵਾਲੇ ਉੱਥੇ ਬਹਿ ਕੇ ਕੀਰਤਨ ਕਰਦੇ, ਗੁਰੂ ਜੀ ਦੀ ਖੁਸ਼ੀ ਲੈਂਦੇ, ਪੁੰਨ ਵੱਧਦੇ ਜੀ ਉਹਨਾਂ ਦੇ, ਹੋਰ ਚੰਗੇ ਭਾਗ ਹੋਣ, ਅਰਦਾਸੀਆਂ ਲੱਗ ਜਾਏਗਾ ਜੀ, ਮੇਵੜਾ ਸਿੱਖ ਲੱਗ ਜਾਏਗਾ ਗੁਰੂ ਘਰ ਦਾ। ਪਰ ਇਹਦੇ ਤੋਂ ਵੱਡੀ ਕੀ ਬਖਸ਼ਿਸ਼ ਗਿਣਾਂਗੇ ਵੀ ਗੁਰੂ ਰਾਮਦਾਸ ਜੀ ਨੇ ਗੋਦੀ 'ਚ ਹੀ ਬਿਠਾ ਲੈਣਾ ਜੀ, ਕਿਸੇ ਨੂੰ ਆਪਣੀ ਗੋਦ ਵਿੱਚ ਬਿਠਾਉਣਾ ਜੀ। ਮੇਰੇ ਖਿਆਲ ਨਾਲ ਇਹਦੇ ਤੋਂ ਅੱਗੇ ਕੋਈ ਕਿਰਪਾ ਨਹੀਂ ਹੋ ਸਕਦੀ ਜੀ। ਕਿਰਪਾ ਦੇ ਲੈਵਲ 'ਤੇ ਬੜੇ ਦੁਨਿਆਵੀ ਪਦਵੀ ਦੀ ਵੀ ਮੈਂ ਗੱਲ ਕਰਦਾ, ਇਹ ਤਾਂ ਦਰਗਾਹੀ ਪਦਵੀ ਹੈ ਜੀ। ਹਾਂਜੀ, ਦੁਨਿਆਵੀ ਪਦਵੀ ਵੀ ਇਹਦੇ ਤੋਂ ਉੱਤੇ ਨੀਚੇ ਹੈਗੀ ਜੀ। ਹਰਿਮੰਦਰ ਸਾਹਿਬ ਦੇ ਸਿੰਘ ਸਾਹਿਬ ਗ੍ਰੰਥੀ ਸਿੰਘ ਬਣ ਜਾਣਾ, ਦੁਨਿਆਵੀ ਪਦਵੀ ਵੀ ਇਹਦੇ ਤੋਂ ਉੱਤੇ ਨਹੀਂ ਹੈਗੀ ਜੀ, ਅਤੇ ਵਾਹਿਗੁਰੂ ਦੇ ਘਰ ਵਿੱਚ ਵੀ ਇਹ ਥਾਂ ਬੜੀ ਸਨਮਾਨਯੋਗ ਹੈ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਥਾਂ ਜੀ। ਹਾਂਜੀ, ਸੋ ਉੱਥੇ ਸਿੰਘ ਸਾਹਿਬ ਜੀ ਨੇ ਬਹੁਤ ਲੰਮਾ ਸਮਾਂ, ਲਗਭਗ 8 ਸਾਲ ਸੇਵਾ ਕੀਤੀ। ਅਸੀਂ ਤਾਂ ਕਹਿੰਦੇ ਹੁਣ ਵੀ ਸੇਵਾ ਕਰਦੇ ਰਹਿਣ ਜੀ। ਹਾਂਜੀ, ਬਾਬਾ ਬੁੱਢਾ ਸਾਹਿਬ ਤਾਂ ਸਾਬਕਾ ਹੀ ਨਹੀਂ ਹੋਏ ਜੀ ਸਾਰੀ ਉਮਰ ਦੀ। ਹਾਂਜੀ, ਕਿ ਹੋਏ ਜੀ, ਬਾਬਾ ਜੀ ਕੋਈ ਸਾਬਕਾ ਨਹੀਂ ਹੋਏ ਜੀ, ਸਾਡੇ ਵਾਸਤੇ ਇਹ ਕੋਈ ਸਾਬਕਾ ਨਹੀਂ ਹੈਗੇ ਜੀ। ਸੱਚੇ ਪਾਤਸ਼ਾਹ ਮਹਾਰਾਜ ਸਾਡੇ ਸਿੰਘ ਸਾਹਿਬ ਦੇ ਸਿਰ 'ਤੇ ਵੱਡਾ ਮਿਹਰਾਂ ਭਰਿਆ ਹੱਥ ਰੱਖੇ ਜੀ, ਆਪ ਜੀ ਵੀ ਸਾਰੇ ਅਰਦਾਸ ਕਰੋ। ਹਾਂਜੀ, ਮੈਂ ਬਹੁਤ ਛੋਟਾ ਵਿਦਿਆਰਥੀ ਵੀ ਹਾਂ ਇਹਨਾਂ ਦਾ, ਅਤੇ ਉਮਰ ਵਿੱਚ ਵੀ ਬੜਾ ਛੋਟਾ ਜੀ, ਅਤੇ ਅਸੀਂ ਤਾਂ ਅਰਦਾਸ ਕਰਨ ਵਾਲਿਆਂ ਵਿੱਚੋਂ ਹਾਂ ਜੀ। ਇਹਨਾਂ ਦੇ ਸਿਰ 'ਤੇ ਇੰਨਾ ਮਿਹਰਾਂ ਭਰਿਆ ਹੱਥ ਰੱਖਣ, ਇੰਨਾ ਮੇਰਾ ਭਰਿਆ ਹੱਥ ਰੱਖਣ, ਇਹਨਾਂ ਨੂੰ ਮਹਾਰਾਜ ਹੋਰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਇਹ ਹੋਰ ਮੇਰੇ ਵਰਗਿਆਂ ਗਰੀਬੜਿਆਂ ਜਿਹਾ ਨੂੰ ਗੁਰਬਾਣੀ ਸਿਖਾਉਣ ਜੀ। ਹਾਂਜੀ, ਗੁਰਬਾਣੀ ਪੜ੍ਹਾਉਣ ਜੀ, ਅਸੀਂ ਇਹਨਾਂ ਦਾ ਦੇਣਾ ਨਹੀਂ ਦੇ ਸਕਦੇ ਜੀ। ਸਾਰ ਕਿਤਾਬ ਲਈ ਗ੍ਰੰਥ ਵਿੱਚ ਲਿਖਿਆ, ਜਿਹਦੇ ਕੋਲ ਅੱਧਾ ਅੱਖਰ ਵੀ ਬੰਦਾ ਸਿੱਖੇ ਉਹਦਾ ਵੀ ਸਤਿਕਾਰ ਕਰੇ ਜੀ, ਜਿਹਦੇ ਕੋਲ ਅੱਧਾ ਅੱਖਰ ਵੀ ਸਿੱਖੇ ਨਾ ਜੀ ਬੰਦਾ ਉਹਦਾ ਵੀ ਸਤਿਕਾਰ ਕਰੇ, ਭੁੱਲ ਕੇ ਵੀ ਉਹਦੀ ਨਿੰਦਾ ਨਾ ਕਰੇ ਜੀ। ਹਾਂਜੀ, ਉੱਧਰ ਦੂਜੇ ਪਾਸੇ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ ਜੀ, ਜਦੋਂ ਮੇਰੀ ਟੈਲੀਫੋਨ 'ਤੇ ਸਿੰਘ ਸਾਹਿਬ ਜੀ ਨਾਲ ਗੱਲ ਹੋਈ ਜੀ, ਅਤੇ ਸਿੰਘ ਸਾਹਿਬ ਜੀ ਦਾ ਵੀ ਫੁਰਨਾ ਸੀਗਾ ਜੀ ਇਹ ਸਮਾਗਮ ਦਾ ਜੀ, ਇਹਨਾਂ ਫਿਰ ਮੈਨੂੰ ਹੱਲਾਸ਼ੇਰੀ ਦਿੱਤੀ ਵੀ ਅਸੀਂ ਨਾਲ ਹੀ ਹਾਂ ਅਤੇ ਤੂੰ ਚੜ੍ਹਦੀ ਕਲਾ 'ਚ ਹੋ ਜਾ ਜੀ। ਅਤੇ ਮੈਂ ਇਹਨਾਂ ਨੂੰ ਅੱਜ ਦੱਸਿਆ ਵੀ ਇਹ ਸਮਾਗਮ ਹੈਗਾ ਜੀ, ਕਿਉਂ ਮੈਂ ਡਰਦਾ ਵੀ ਹਾਂ ਜੀ। ਹਾਂਜੀ, ਵੱਡਿਆਂ ਤੋਂ ਡਰਨਾ ਚਾਹੀਦਾ, ਜਿਹਨਾਂ ਕੋਲ ਪੜ੍ਹੇ ਹੋਵੋ ਉਹਨਾਂ ਕੋਲ ਡਰਨਾ ਚਾਹੀਦਾ। ਮੈਂ ਇਹਨਾਂ ਨੂੰ ਅੱਜ ਸਵੇਰੇ ਦੱਸਿਆ ਅਤੇ ਡਰਦੇ ਡਰਦੇ ਦੱਸਿਆ ਵੀ ਸਮਾਗਮ ਇਹ ਹੈਗਾ ਜੇ, ਹੈਂ
ਉਹ ਵੀ ਮਾਤਾ ਜੀ ਨਾਲ ਗੱਲ ਹੋ ਗਈ ਜੀ, ਉਹ ਕਹਿੰਦੇ ਪੁੱਤ ਸੱਚ ਚ ਬੜੀ ਤਾਕਤ ਹੈ ਤੇ ਦੱਸ ਦੇ, ਤੇ ਮੈਨੂੰ ਫਿਰ ਦੱਸਣ ਦਾ ਵੀ ਹਈਆ ਪੈ ਗਿਆ ਵੀ ਦੱਸ ਦੀਏ ਜੀ, ਫਿਰ ਵੀ ਦੱਸਦਿਆਂ ਦੱਸਦਿਆਂ ਦੱਸਿਆ ਵੀ ਝਟਕਾਣਾ ਪੈ ਜਾਣ ਜੀ। ਹਾਂਜੀ, ਸਾਡੀ ਸਾਰੀ ਸੰਗਤ ਵੱਲੋਂ ਹੋਰ ਗੁਰਮੁਖ ਪਿਆਰੇ ਆਏ ਨੇ, ਬਾਬਾ ਜੀ ਬਾਬਾ ਜਗਤਾਰ ਸਿੰਘ ਜੀ ਤਰਨ ਤਾਰਨ ਵਾਲਿਆਂ ਵੱਲੋਂ, ਭਾਈ ਜੋਗਾ ਸਿੰਘ ਜੀ ਉਹਨਾਂ ਵੱਲੋਂ ਸਿਰੋਂ ਪਾਉ ਲੈ ਕੇ ਆਏ ਜੀ। ਅਸੀਂ ਇਹਨਾਂ ਦਾ ਸਤਿਕਾਰ ਨਹੀਂ ਕੋਈ ਕਰ ਸਕਦੇ ਜੀ, ਸਨਮਾਨ ਨਹੀਂ ਕੋਈ ਕਰ ਸਕਦੇ, ਨਾ ਸਾਡੇ 'ਚ ਇੰਨੀ ਤਾਕਤ ਹੀ ਹੈਗੀ ਜੀ ਵੀ ਅਸੀਂ ਇਹਨਾਂ ਦਾ ਸਨਮਾਨ ਕਰੀਏ ਜੀ। ਹਾਂਜੀ, ਇਹ ਤੇ ਬਾਹਰੀ ਇੱਕ ਫੋਰਮੈਲਿਟੀ ਹੈਗੀ ਜੀ, ਉਹਦੇ ਤੋਂ ਵੱਧ ਕੁਝ ਨਹੀਂ ਹੈਗਾ। ਬਸ ਅੰਦਰ ਦਾ ਪਿਆਰ ਕਿਵੇਂ ਕਿਸੇ ਨਾਲ ਕਰਨਾ ਜੀ ਵਿਅਕਤ, ਉਹਦਾ ਇੱਕ ਤਰੀਕਾ ਹੀ ਹੈਗਾ ਜੀ। ਗੁਰਦੁਆਰਾ ਸ਼੍ਰੀ ਗੁਰੂ ਹਰਕਿਸ਼ਨ ਸਾਹਿਬ ਜੀ ਤੋਂ ਗੁਰਮੁਖ ਪਿਆਰੇ ਆਏ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਸ਼੍ਰੀ ਸੁਖਮਣੀ ਸਾਹਿਬ ਸੇਵਾ ਸੁਸਾਇਟੀ ਦੇ ਗੁਰਮੁਖ ਪਿਆਰੇ ਆਏ, ਸ਼੍ਰੀ ਸੁਖਮਣੀ ਸਾਹਿਬ ਸੇਵਾ ਸੁਸਾਇਟੀ ਮਜੀਠਾ ਰੋਡ ਤੋਂ ਗੁਰਮੁਖ ਪਿਆਰੇ ਆਏ, ਸਤਿਕਾਰਯੋਗ ਸਿੰਘ ਸਾਹਿਬ ਜੀ ਆਏ ਨੇ ਸਾਡੇ ਇਸ ਸਥਾਨ ਵੱਲੋਂ, ਉਹ ਸਾਹਮਣੇ ਗੁਰਮੁਖ ਇੰਦਰਾ ਕਲੋਨੀ ਤੋਂ ਆਏ ਜੀ। ਸਾਰਿਆਂ ਦਾ ਬੜਾ ਪਿਆਰ, ਮੈਂ ਸਿੰਘ ਸਾਹਿਬ ਦਾ ਇੱਕ ਗੁਣ ਵੇਖਿਆ ਜੀ, ਗਰੀਬਾਂ ਨਾਲੇ ਬੜਾ ਪਿਆਰ ਕਰਦੇ ਜੀ। ਹੈਂ, ਆ ਮੇਰੇ ਵਰਗੇ ਗਰੀਬ ਬੰਦੇ ਹੋਣ ਨਾ ਜੀ ਜਿਹੜੇ ਜੀ, ਉਹਨਾਂ ਨਾਲ ਤਾਂ ਵਿਸ਼ੇਸ਼ ਪਿਆਰ ਕਰਦੇ ਜੀ, ਅਤੇ ਗੁਰੂ ਸਾਹਿਬ ਮਿਹਰ ਕਰਨ, ਇਹਨਾਂ ਨੂੰ ਰੱਬ ਨੇ ਸੁਭਾਅ ਦਿੱਤਾ ਜੀ। ਪਤਾ ਕੀ ਜੀ, ਨਾ ਮਹਾਰਾਜ ਬੋਲ ਲੈਣ ਦਿਓ, ਇਹਨਾਂ ਨੂੰ ਸੁਭਾਅ ਦਿੱਤਾ, ਜਿਹਨੂੰ ਮਿਲਣ ਉਹਨੂੰ ਐਂ ਲੱਗਦਾ ਵੀ ਮੇਰੇ ਹੀ ਨੇ ਜੀ, ਮੇਰੇ ਹੀ ਨੇ ਜੀ। ਹਾਂਜੀ, ਸੰਗਤ ਚੈਨਲ ਵੱਲੋਂ ਸਿੰਘ ਸਾਹਿਬ ਜੀ ਨੂੰ ਬਹੁਤ ਬਹੁਤ ਸ਼ੁਭ ਅਸੀਸਾਂ ਜੀ, ਪੂਰੀ ਸਮੁੱਚੀ ਟੀਮ ਵੱਲੋਂ, ਉੱਥੋਂ ਦੇ ਮੁਖੀ ਟਰੱਸਟੀ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਵੱਲੋਂ, ਮਹਾਰਾਜ ਸਿੰਘ ਸਾਹਿਬ ਜੀ ਦੇ ਸਿਰ 'ਤੇ ਹੋਰ ਮੇਰਾ ਭਰਿਆ ਹੱਥ ਰੱਖਣ, ਹੋਰ ਮੇਰਾ ਭਰਿਆ ਹੱਥ ਰੱਖਣ, ਭੁੱਲਾਂ ਚੁੱਕਾਂ ਦੀ ਖੇਮਾ ਜੀ। ਹੁਣ ਭਾਈ ਗੁਰਦੇਵ ਸਿੰਘ ਜੀ ਅਗਲਾ ਪ੍ਰੋਗਰਾਮ ਤੁਹਾਨੂੰ ਦੱਸਣਗੇ, ਸਾਰੇ ਵੀਰਾਂ ਨੇ ਸਭਾ ਸੁਸਾਇਟੀਆਂ ਵਾਲਿਆਂ ਨੇ ਇਹਨਾਂ ਦਾ ਸਤਿਕਾਰ ਕਰਨਾ। ਫਿਰ ਸਿੰਘ ਸਾਹਿਬ ਨੂੰ ਬੇਨਤੀ ਵੀ ਆਪਾਂ ਹੁਣੇ ਹੀ ਕਥਾ ਸੁਣੀ ਹੈ, ਗੁਰੂ ਤੇਗ ਬਹਾਦਰ ਸਾਹਿਬ ਸੰਗਤ ਦੇ ਸਤਿਕਾਰ ਮੰਨ ਰਹੇ ਅਤੇ ਜਾ ਰਹੇ ਜੀ। ਆਪ ਜੀ ਨੇ ਵੀ ਸਾਡੇ ਸਾਰਿਆਂ ਦਾ ਜਿਹੜਾ ਥੋੜ੍ਹਾ ਬਹੁਤਾ ਪਿਆਰ ਹੈ ਨਾ ਜੀ, ਇਹ ਤੁਸੀਂ ਪ੍ਰਵਾਨ ਕਰਨਾ ਜੀ, ਸੰਗਤ ਦਾ ਪਿਆਰ ਤਾਂ ਪ੍ਰਵਾਨ ਕਰਨਾ ਹੀ ਪੈਣਾ ਜੀ ਤੁਹਾਨੂੰ ਜੀ, ਇਹ ਮੇਰੀ ਬੇਨਤੀ ਹੈ। ਬਾਬੇ ਕੈਮਰੇ ਵਾਲਿਆਂ ਨੂੰ ਬੇਨਤੀ ਵੀ ਹੁਣ ਜਿਵੇਂ ਜਿਵੇਂ ਪ੍ਰੋਗਰਾਮ ਚੱਲਦਾ ਉਵੇਂ ਉਵੇਂ ਹੀ ਇਹ ਕੈਮਰਾ ਕਮਾਈ ਜਾਣ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।